ਆ ਜਾਓ ਬਈ ਖੜ ਜਾਓ ਆ ਜਾਓ ਤਾੜੀ ਮਾਰ ਦਿਓ ਬਈ ਸਾਰੇ ਹਾਂ ਬਈ ਨੇੜੇ ਕਰ ਲਾ ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ ਆ ਜਾਓ ਬਈ ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ ਇੱਥੋਂ ਅਸੀਂ ਮੁੱਦਾ ਚੱਕਿਆ ਸੀ ਸ਼ਾਮ ਨੂੰ ਹੱਲ ਹੋ ਗਿਆ ਇਹ ਸੋਸ਼ਲ ਮੀਡੀਆ ਦੀ ਤਾਕਤ ਆ ਇਹ ਲੋਕਾਂ ਦੀ ਤਾਕਤ ਆ ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ ਕਹਿੰਦੇ ਵੀ ਤੂੰ ਮੁੱਦਾ ਚੱਕਿਆ ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨਾ ਮੈਂ ਕਿਹਾ ਸੀ ਨਹੀਂ ਯਾਰ ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ ਇਹਨਾਂ ਦਾ ਸਨਮਾਨ ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਦੁਬਾਰੇ ਇਹ ਗੱਲ ਆ ਜੀ ਦੁਬਾਰੇ ਫੇਰ ਇਹ ਚੱਕਣਗੇ ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ ਭਾਈ ਜੀ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ ਰੋਡ ਜਾਮ ਕਰਾਂਗੇ ਸਾਡਾ ਇੱਕ ਵੀਡੀਓ ਪਾ ਕੇ ਕਰਤੀ ਐਸ ਕੀ ਰੋਡ ਜਾਮ ਕਰਾਂਗੇ ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੋਜ਼ਗਾਰ ਖੋਲੇ ਸਾਡੇ ਨੇ ਰੋਜ਼ਗਾਰ ਹੀ ਖੋਲਿਆ ਜਮਾ ਯਾਰ ਕਮਾਲ ਕਰਦੀ ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ 300-400 ਰੁਪਏ ਹੱਥ ਨੂੰ ਬਣਦਾਗਾ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ ਬੈਦ ਤੇ ਚੱਕ ਕੇ ਰੇੜੀਆਂ ਪਾਈਆਂ ਸੀ ਕਿੱਥੇ ਜੀ ਅਸੀਂ ਇਹ ਚੰਗੀ ਗੱਲ ਨਹੀਂ ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ ਹਾਂ ਬਈ ਇਹ ਰੇੜੀਆਂ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ ਬੁਰੇ ਹਾਲ ਕਰਦੇ ਪੋਸਟਰ ਲਾਏ ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ ਚੰਗੇ ਕੰਮ ਕੀਤੇ ਇਹਨਾਂ ਨੇ ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ ਅਕਾਲੀ ਕਾਂਗਰਸ ਦੇ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ ਅਸੀਂ ਥੱਲੇ ਵੀ ਲਾਉਣ ਜਾਣਦੇ ਆ ਥੱਲੇ ਵੀ ਲਾਉਣ ਜਾਣਦੇ ਆ ਅਸੀਂ ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ ਠੀਕ ਹੈ ਨਾ ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ ਇਹਨਾਂ ਨਾਲ ਧੱਕਾ ਨਾ ਕਰੋ ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ 20-30 ਹਜ਼ਾਰ ਦਾ ਸੰਦ ਬਣਾਉਂਦੇ ਆ ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਆ ਕੀ ਹੋ ਰਿਹਾ ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰਦੇ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦਿੰਦੇ ਆ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਆ ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ ਹੁਣ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ ਮੈਂ ਤਾਂ ਤੁਹਾਨੂੰ ਕੱਲ ਐਵੇਂ ਹੀ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ ਮੈਂ ਕਿਹਾ ਮੈਂ ਭਜਦਾ ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ ਸਹੀ ਕਰੂ ਨਾਲ ਖੜਾਂਗੇ ਇਹੀ ਧੰਨਵਾਦ ਸੀ ਅੱਜ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਆਵਾਂਗੇ ਹੋਰ ਬਾਈ ਹਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ ਅਸੀਂ ਗਲਤ ਕੰਮ ਨਹੀਂ ਕਰਦੇ ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ ਸਾਡਾ ਕੰਮ ਚੱਲੇ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ ਉਹਦੀ ਬਾਹ ਵੱਡੀ ਵੀ ਆ ਦੇਖ ਲਈ ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ
ਹੁਣ ਤੁਸੀਂ ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ, ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀ ਵਾਲ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਇਹ ਜਾਂ ਲੈ ਕੇ ਆਓਗੇ ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀ ਆ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ, ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋਣਾ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਬਣਾਉਂਦੇ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਹਾਂ ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਉਹ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਰੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲੋੜ ਜਾਣਦੇ ਆ।
ਥੱਲੇ ਵੀ ਲਾਉਣ ਜਾਣਦੇ ਅਸੀਂ, ਇਹੋ ਜਿਹੀ ਗੱਲ ਨਹੀਂ ਹੈ ਕਿ ਉੱਪਰ ਹੀ ਬਿਠਾ ਲਾਂਗੇ। ਠੀਕ ਹੈ ਨਾ, ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਅਸੀਂ ਤਾਂ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬਾਉਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬਾਉਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦਿੰਦੇ ਆ, ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ, ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ, ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ, ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਵੇਂ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ। ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲੇ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ। ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀ ਵਾਲੇ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ। ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ, ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋਹਣਾ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ।
ਬਸ ਇਹੀ ਟਾਈਮ ਪਾਸ ਕਰਦੇ ਨੇ ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਕੁਰਸੀ ਤੁਸੀਂ? ਤੇ ਬਹਿਣਾ ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ। ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹਾਂ, ਗੱਲ ਹੋਰ ਸਹੀ। ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਹਾਂ ਹਾਂ ਇੰਨਾ ਧੰਨਵਾਦ ਕਰਦਾ ਬਾਈ ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ ਹੋਊ। ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ। ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆਜੋ ਬਈ, ਖੜ ਜਾਓ, ਆਜੋ ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆਜੋ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ, ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ। ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਤੇਰਾ। ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਆਉ ਹਾਂ, ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ, ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ। ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਗੱਲ ਸਹੀ ਹੈ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ। ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ। ਠੀਕ ਹੈ ਨਾ? ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਅਸੀਂ ਤਾਂ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬਾਉਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬਾਉਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦਿੰਦੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ, ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ, ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਵੇਂ ਕਹਿ ਗਿਆ ਸੀ। ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ। ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ।
ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ, ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇਹੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਤਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ, ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਹੈ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ ਹਾਂ, ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇਹੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇਹੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀ ਵਾਲੇ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇਹੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ। ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਜ਼ਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ, ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ।
ਇਹਨਾਂ ਦਾ ਸਨਮਾਨ ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ ਭਾਈ। ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਹੁਣ ਦੁਬਾਰੇ ਇਹ ਗੱਲ ਆ ਜੀ ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਜੀ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਦ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ ਸਾਰੇ ਰੇੜੀਆਂ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਵੱਧ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬਾਉਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬਾਉਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦੇਣੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ 12-12 13 ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ। ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ। ਬਾਈ ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ। ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਓਗੇ
ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇਹੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ, ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ, ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਹਾਂ ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆਜੋ ਬਈ, ਖੜ ਜਾਓ, ਆਜੋ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆਜੋ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀਆਂ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਗਾਹਾਂ ਤੋਂ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਆਥਣ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ
ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ? ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦਿੰਦੇ ਆ ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ। ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਵੇਂ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ। ਮੈਂ ਕਿਹਾ ਮੈਂ ਭਜਦਾ ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ ਉਹਦੀ ਬਾਹ ਵੱਡੀ ਵੀ ਆ ਦੇਖ ਲਈ ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ। ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ ਉਹ ਸਭ ਦੀ ਰੁਜ਼ਗਾਰ ਚੱਲਣ ਦੇ ਛੋਟੇ ਹਾਥੀ ਦਾ ਵੀ ਚੱਲਣ ਦੇ ਪੀ ਕੱਪਾਂ ਵੀ ਚੱਲਣ ਦੇ ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ ਕਹਿੰਦੇ ਬਦਲਾਅ ਚਾਹੁੰਦੇ ਆ ਅਸੀਂ ਗਰੀਬ ਜਨਤਾ ਨਹੀਂ ਬਣਾਈ ਆ ਨਾ ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪੁੱਛਿਆ ਅਸੀਂ ਕਹਿੰਦੇ ਨਹੀਂ ਯਾਰ ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ ਉੱਥੇ ਕਹਿੰਦੇ ਵੀ ਵਧੀਆ ਕੀਤਾ ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ ਗਾਹਾਂ ਨੂੰ ਫੇਰ ਕੱਢਾਂਗੇ ਬਾਈ ਕੱਢਾਂਗੇ ਧਰਨੇ ਵੀ ਲਾਓ ਯਾਰ ਸਾਰਾ ਕੁਝ ਕਰੋ ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ ਆ ਕੰਮ ਤਾਂ ਨਾ ਖੋ ਹੁਣ। ਹਾਂ ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ ਬਸ ਇਹੀ ਟਾਈਮ ਪਾਸ ਕਰਦੇ ਨੇ ਮਜ਼ਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ ਗਰੀਬੀ ਬਿਠਾਉਂਦਾ ਗਰੀਬੀ ਉਹਨੂੰ ਲਾਉਂਦਾ ਹੋਰ ਕੁਛ ਨਹੀਂ ਆ। ਸਾਡਾ ਇਹ ਰੁਜ਼ਗਾਰ ਆ ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ ਜੇ ਲੋਕ ਨਾਲ ਲੱਗਣੇ ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ ਨਾਲ ਖੜਾ ਸਾਰਾ ਪੰਜਾਬ
ਫੇਰ ਹੀ ਹੱਲ ਹੋਊ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਣ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ, ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ। ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫੇਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਤੇਰਾ। ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਉਹ ਹਾਂ, ਦੁਬਾਰੇ ਉਹ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਗੱਲ ਸਹੀ ਹੈ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਦ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਵੱਧ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦੇਣੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ, ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ। ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ, ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਇਹ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ
ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ ਹਾਂ, ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ, ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ, ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ, ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ, ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ, ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਹੀ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ,
ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ ਕਮਾਲ ਕਰਦੀ ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ 300-400 ਰੁਪਏ ਹੱਥ ਨੂੰ ਬਣਦਾਗਾ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ ਕਿੱਥੇ ਜਾਈਏ ਅਸੀਂ ਇਹ ਚੰਗੀ ਗੱਲ ਨਹੀਂ ਭਗਵੰਤ ਮਾਨ ਪਿੱਛੇ ਸੀ ਪਤਾ ਕਿੰਨਾ ਜ਼ੋਰ ਲਾਇਆ ਹਾਂ ਬਈ ਸਾਰੇ ਰੇੜੀਆਂ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ ਪੜਾਕੇ ਚਲਾਏ ਬੁਰੇ ਹਾਲ ਕਰਦੇ ਪੋਸਟਰ ਲਾਏ ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ ਪਰ ਇਹੋ ਜਿਹੇ ਉਹ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ ਇਹ ਚੰਗੇ ਕੰਮ ਕੀਤੇ ਇਹਨਾਂ ਨੇ ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ ਅਕਾਲੀ ਕਾਂਗਰਸ ਦੇ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ ਅਸੀਂ ਥੱਲੇ ਵੀ ਲਾਉਣ ਜਾਣਦੇ ਆ ਥੱਲੇ ਵੀ ਲਾਉਣ ਜਾਣਦੇ ਆ ਅਸੀਂ ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ ਠੀਕ ਹੈ ਨਾ ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ ਇਹਨਾਂ ਨਾਲ ਧੱਕਾ ਨਾ ਕਰੋ ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ 20-30 ਹਜ਼ਾਰ ਦਾ ਸੰਦ ਬਣਾਉਂਦੇ ਆ ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਆਹ ਕੀ ਹੋ ਰਿਹਾ ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦਿੰਦੇ ਆ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈਗਾ ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ ਹੁਣ ਪੰਜ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ ਮੈਂ ਤਾਂ ਤੁਹਾਨੂੰ ਕੱਲ ਐਵੇਂ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ ਮੈਂ ਕਿਹਾ ਮੈਂ ਭਜਦਾ ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ ਸਹੀ ਕਰੂ ਨਾਲ ਖੜਾਂਗੇ ਇਹੀ ਧੰਨਵਾਦ ਸੀ ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ ਹੋਰ ਬਾਈ ਹਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ ਅਸੀਂ ਗਲਤ ਕੰਮ ਨਹੀਂ ਕਰਦੇ ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ ਉਹਦੀ ਬਾਹ ਵੱਡੀ ਵੀ ਆ ਦੇਖ ਲਈ ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ ਹੁਣ ਤੁਸੀਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ ਉਹ ਸਭ ਦੀ ਰੁਜ਼ਗਾਰ ਚੱਲਣ ਦੇ ਛੋਟੇ ਹਾਥੀ ਦਾ ਵੀ ਚੱਲਣ ਦੇ ਪੀ ਕੱਪਾਂ ਵੀ ਚੱਲਣ ਦੇ ਇਹਨਾਂ ਦਾ ਵੀ ਚੱਲਣ ਦੇ ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ ਇਹ ਧੱਕਾ ਗਾ ਭਰਾਵੋ ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ ਬਾਈ ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ ਕਹਿੰਦੇ ਬਦਲਾਅ ਚਾਹੁੰਦੇ ਆ ਅਸੀਂ ਗਰੀਬ ਜਨਤਾ ਨਹੀਂ ਬਣਾਈ ਆ ਨਾ ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ ਤੁਸੀਂ ਗੱਲਾਂ ਹੀ ਛੱਡ ਦੋ ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ ਅਸੀਂ ਕਹਿੰਦੇ ਨਹੀਂ ਯਾਰ ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ ਚਲੋ ਠੀਕ ਆ ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ ਅਸੀਂ ਧੰਨਵਾਦ ਕਹਿੰਦੇ ਆ ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ
ਜਿਹੜਾ ਆਈਟੀਆਈ ਸੈੱਲ ਇੱਥੇ 10000 ਕੰਪਿਊਟਰ ਧਰੀ ਬੈਠੇ ਆ ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ ਸ਼ੁਰੂ ਤੋਂ ਇਹ ਕੰਮ ਆ ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ ਤੁਹਾਡਾ ਜਲੂਸ ਨਿਕਲਿਆ ਸਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ ਉਹ ਭਗਤ ਨਾ ਬਣੋ ਕਿ ਸਰਕਾਰ ਦੇ ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ ਜਿੱਥੇ ਝਾੜੂ ਗਲਤ ਆ ਵਿਰੁੱਧ ਹੋ ਜਿੱਥੇ ਸਹੀ ਆ ਨਾਲ ਖੜੋ ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ ਉੱਥੇ ਕਹਿੰਦੇ ਵੀ ਵਧੀਆ ਕੀਤਾ ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ ਗਾਹਾਂ ਨੂੰ ਫੇਰ ਕੱਢਾਂਗੇ ਬਾਈ ਕੱਢਾਂਗੇ ਧਰਨੇ ਵੀ ਲਾਓ ਯਾਰ ਸਾਰਾ ਕੁਝ ਕਰੋ ਪਿੱਛੇ ਨਾ ਹਟੋ ਬਸ ਮੈਂ ਕੰਮ ਨਹੀਂ ਦੇ ਸਕਦੇ ਆ ਕੰਮ ਤਾਂ ਨਾ ਕੋ ਹੁਣ ਹਾਂ ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ ਬਸ ਇਹੀ ਟਾਈਮ ਪਾਸ ਕਰਦੇ ਨੇ ਮਸਾ ਹੁੰਦਾ ਟਾਈਮ ਪਾਸ ਹੋਰ ਬਾਈ ਦੱਸ ਸਕਦੇ ਹੋ ਤੁਸੀਂ ਕੁਰਸੀ ਤੇ ਬਹਿਣਾ ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ ਉਹਨੂੰ ਲਾਣਾ ਵੀ ਚਾਹੁੰਦੇ ਆ ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ ਗਰੀਬੀ ਬਿਠਾਉਂਦਾ ਗਰੀਬੀ ਉਹਨੂੰ ਲਾਉਂਦਾ ਹਾਂ, ਗੱਲ ਹੋਰ ਕੁਛ ਨਹੀਂ ਆ ਸਾਡਾ ਇਹ ਰੁਜ਼ਗਾਰ ਹੈ ਇਹ ਚੱਲਣ ਦੇਣਾ ਹਾਂ ਹਾਂ ਇੰਨਾ ਧੰਨਵਾਦ ਕਰਦਾ ਬਾਈ ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ ਮੁੱਦੇ ਚੱਕਦੇ ਰਹਾਂਗੇ ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ ਜੇ ਲੋਕ ਨਾਲ ਲੱਗਣਗੇ ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ ਨਾਲ ਖੜਾ ਸਾਰਾ ਪੰਜਾਬ ਫੇਰ ਹੀ ਹੱਲ ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ ਮੁੱਦੇ ਚੱਕਦੇ ਰਹਾਂਗੇ ਅੜਦੇ ਰਹਾਂਗੇ ਖੜਦੇ ਰਹਾਂਗੇ ਬੇਸ਼ੱਕ ਜਾਨ ਜਾਵੇ ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ ਕਾਇਮ ਰਹੋ ਜਿੱਤ ਲੜਦੇ ਲੋਕਾਂ ਦੀ ਅੜ ਕੇ ਬਈ ਸਾਰੇ ਖੜੇ ਰਹੋ ਠੀਕ ਹੈ ਜੀ ਧੰਨਵਾਦ ਜੀ ਰੇੜੀ ਯੂਨੀਅਨ ਜਿੰਦਾਬਾਦ ਰੇੜੀ ਯੂਨੀਅਨ ਜਿੰਦਾਬਾਦ ਰੇੜੀ ਯੂਨੀਅਨ ਜਿੰਦਾਬਾਦ ਆ ਜਾਓ ਬਈ ਖੜ ਜਾਓ ਆ ਜਾਓ ਤਾੜੀ ਮਾਰ ਦਿਓ ਬਈ ਸਾਰੇ ਹਾਂ ਬਾਈ ਨੇੜੇ ਕਰ ਲਾ ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ ਆ ਜਾਓ ਬਾਈ ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ ਇੱਥੋਂ ਅਸੀਂ ਮੁੱਦਾ ਚੱਕਿਆ ਸੀ ਸ਼ਾਮ ਨੂੰ ਹੱਲ ਹੋ ਗਿਆ ਇਹ ਸੋਸ਼ਲ ਮੀਡੀਆ ਦੀ ਤਾਕਤ ਆ ਇਹ ਲੋਕਾਂ ਦੀ ਤਾਕਤ ਆ ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ ਕਹਿੰਦੇ ਵੀ ਤੂੰ ਮੁੱਦਾ ਚੱਕਿਆ ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ ਮੈਂ ਕਿਹਾ ਸੀ ਨਹੀਂ ਯਾਰ ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ ਇਹਨਾਂ ਦਾ ਸਨਮਾਨ ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਹੁਣ ਦੁਬਾਰੇ ਇਹ ਗੱਲ ਆ ਜੀ ਦੁਬਾਰੇ ਫੇਰ ਇਹ ਚੱਕਣਗੇ ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ ਭਾਈ ਫੇਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ ਰੋਡ ਜਾਮ ਕਰਾਂਗੇ ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਾਂਗੇ ਕਰਤੀ ਐਸ ਕੀ ਰੋਡ ਜਾਮ ਕਰਾਂਗੇ ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਆਉ ਹਾਂ ਦੁਬਾਰੇ ਹੋ ਕੀਤਾ ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੋਜ਼ਗਾਰ ਖੋਲੇ ਸਾਡੇ ਨੇ ਰੋਜ਼ਗਾਰ ਹੀ ਖੋਲਿਆ ਜਮਾ ਯਾਰ ਕਮਾਲ ਕਰਦੀ ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ 300-400 ਰੁਪਏ ਹੱਥ ਨੂੰ ਬਣਦਾਗਾ ਗੱਲ ਸਹੀ ਹੈ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ ਬੈਦ ਤੇ ਚੱਕ ਕੇ ਰੇੜੀਆਂ ਪਾਈਆਂ ਸੀ ਕਿੱਥੇ ਜੀ ਅਸੀਂ ਇਹ ਚੰਗੀ ਗੱਲ ਨਹੀਂ ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ ਹਾਂ ਬਈ ਸਾਰੀ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ ਬੁਰੇ ਹਾਲ ਕਰਦੇ ਪੋਸਟਰ ਲਾਏ ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ ਇਹ ਚੰਗੇ ਕੰਮ ਕੀਤੇ ਇਹਨਾਂ ਨੇ ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ ਅਕਾਲੀ ਕਾਂਗਰਸ ਦੇ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ ਅਸੀਂ ਥੱਲੇ ਵੀ ਲਾਉਣ ਜਾਣਦੇ ਆ ਥੱਲੇ ਵੀ ਲਾਉਣ ਜਾਣਦੇ ਆ ਅਸੀਂ ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ ਠੀਕ ਹੈ ਨਾ ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਇੰਨਾ ਉੱਠਿਆ ਵੀ ਆਥਣ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ ਇਹਨਾਂ ਨਾਲ ਧੱਕਾ ਨਾ ਕਰੋ ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ 20-30 ਹਜ਼ਾਰ ਦਾ ਸੰਦ ਬਣਾਉਂਦੇ ਆ ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਆਹ ਕੀ ਹੋ ਰਿਹਾ ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ
ਜਾਂ ਸਾਨੂੰ ਰੁਜ਼ਗਾਰ ਦੇ ਦਿਓ, ਰੇੜੀਆਂ ਬੰਦ ਕਰ ਦਿੰਦੇ ਆ। ਬੰਦ ਕਰ ਦਿੰਦੇ ਹੈ ਨੌਕਰੀਆਂ ਦੇ ਦਿਓ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ, ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ, ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ। ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ, ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ, ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਵੇਂ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ, ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ, ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ, ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ, ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ, ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ। ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋ ਹੁਣ। ਹਾਂ ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ।
ਆਜੋ ਬਈ ਖੜ ਜਾਓ ਆਜੋ ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆਜੋ ਬਾਈ ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ। ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦੇਣੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ। ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ। ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ। ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ। ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ। ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ, ਆ ਤਾਂ ਨਾ ਖੋਹੋ ਯਾਰ।
ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ, ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ, ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨਹੀਂ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਹੀ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਸੀ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ।
ਥੱਲੇ ਵੀ ਲਾਉਣ ਜਾਣਦੇ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ। ਠੀਕ ਹੈ ਨਾ, ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਅਸੀਂ ਤਾਂ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬਾਉਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬਾਉਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ, ਰੇੜੀਆਂ ਬੰਦ ਕਰ ਦੇਣੇ ਆ। ਹੈ ਨੌਕਰੀਆਂ ਦੇ ਦੋ, ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ, ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ, ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ, ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ, ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ, ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ, ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ। ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ, ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ, ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋਹਣਾ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ।
ਬਸ ਇਹੀ ਟਾਈਮ ਪਾਸ ਕਰਦੇ ਨੇ ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ ਕੁਰਸੀ ਤੇ ਬਹਿਣਾ ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ ਉਹਨੂੰ ਲਾਣਾ ਵੀ ਚਾਹੁੰਦੇ ਆ ਹਾਂ, ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ। ਗਰੀਬੀ ਬਿਠਾਉਂਦਾ ਗਰੀਬੀ ਉਹਨੂੰ ਲਾਉਂਦਾ ਹਾਂ, ਗੱਲ ਹੋਰ ਸਹੀ। ਕੁਛ ਨਹੀਂ ਆ ਸਾਡਾ ਇਹ ਰੁਜ਼ਗਾਰ ਹੈ ਇਹ ਚੱਲਣ ਦੇਣਾ ਹਾਂ ਹਾਂ ਇੰਨਾ ਧੰਨਵਾਦ ਕਰਦਾ ਬਾਈ ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ ਹੋਊ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ। ਬੇਸ਼ੱਕ ਜਾਨ ਜਾਵੇ ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆਜੋ ਬਈ, ਖੜ ਜਾਓ, ਆਜੋ ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆਜੋ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਤੇਰਾ। ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਆਉ ਹਾਂ, ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਗੱਲ ਸਹੀ ਹੈ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀਆਂ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਵੱਧ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਉਹ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦਿੰਦੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ, ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ, ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ। ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ।
ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ, ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇਹੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ, ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਹੈ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ ਹਾਂ, ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇਹੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇਹੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇਹੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ। ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੇ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ, ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ, ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ, ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ।
ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ ਭਾਈ। ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ ਸਾਰੀ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦੇਣੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ, ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ, ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ, ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀ ਵਾਲੇ ਨੂੰ ਕੁਛ ਨਾ ਬਚੇ। ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਓਗੇ
ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇਹੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ, ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ, ਬਸ ਇਹੀ ਟਾਈਮ ਪਾਸ ਕਰਦੇ ਨਹੀਂ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਹਾਂ ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ
ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਅਸੀਂ ਤਾਂ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦੇਣੇ ਆ ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈ। ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ। ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਵੇਂ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ। ਮੈਂ ਕਿਹਾ ਮੈਂ ਭਜਦਾ ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ ਉਹਦੀ ਬਾਹ ਵੱਡੀ ਵੀ ਆ ਦੇਖ ਲਈ ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ। ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ ਉਹ ਸਭ ਦੀ ਰੁਜ਼ਗਾਰ ਚੱਲਣ ਦੇ ਛੋਟੇ ਹਾਥੀ ਦਾ ਵੀ ਚੱਲਣ ਦੇ ਪੀ ਕੱਪਾਂ ਵੀ ਚੱਲਣ ਦੇ ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ ਕਹਿੰਦੇ ਬਦਲਾਅ ਚਾਹੁੰਦੇ ਆ ਅਸੀਂ ਗਰੀਬ ਜਨਤਾ ਨਹੀਂ ਬਣਾਈ ਆ ਨਾ ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀ ਇਹਨਾਂ ਪੁੱਛਿਆ ਅਸੀਂ ਕਹਿੰਦੇ ਨਹੀਂ ਯਾਰ ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ ਉੱਥੇ ਕਹਿੰਦੇ ਵੀ ਵਧੀਆ ਕੀਤਾ ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ ਗਾਹਾਂ ਨੂੰ ਫੇਰ ਕੱਢਾਂਗੇ ਬਾਈ ਕੱਢਾਂਗੇ ਧਰਨੇ ਵੀ ਲਾਓ ਯਾਰ ਸਾਰਾ ਕੁਝ ਕਰੋ ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ ਆ ਕੰਮ ਤਾਂ ਨਾ ਖੋ ਹੁਣ। ਹਾਂ ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ ਬਸ ਇਹੀ ਟਾਈਮ ਪਾਸ ਕਰਦੇ ਆਂ ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ ਕੁਰਸੀ ਤੇ ਬਹਿਣਾ ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ ਗਰੀਬੀ ਬਿਠਾਉਂਦਾ ਗਰੀਬੀ ਉਹਨੂੰ ਲਾਉਂਦਾ ਹੋਰ ਕੁਛ ਨਹੀਂ ਆ। ਸਾਡਾ ਇਹ ਰੁਜ਼ਗਾਰ ਹੈ ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ ਜੇ ਲੋਕ ਨਾਲ ਲੱਗਣਗੇ ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ ਨਾਲ ਖੜਾ ਸਾਰਾ ਪੰਜਾਬ
ਫੇਰ ਹੀ ਹੱਲ ਹੋਊ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਣ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ। ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦੇਣੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆ ਬਾਈ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ। ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ। ਬਾਈ ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ, ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ
ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ ਹਾਂ, ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ, ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ, ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ, ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ, ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ, ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਆਂ, ਮਜ਼ਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ, ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ, ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਹੀ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ,
ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ ਕਮਾਲ ਕਰਦੀ ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ 300-400 ਰੁਪਏ ਹੱਥ ਨੂੰ ਬਣਦਾਗਾ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ ਕਿੱਥੇ ਜਾਈਏ ਅਸੀਂ ਇਹ ਚੰਗੀ ਗੱਲ ਨਹੀਂ ਭਗਵੰਤ ਮਾਨ ਪਿੱਛੇ ਸੀ ਪਤਾ ਕਿੰਨਾ ਜ਼ੋਰ ਲਾਇਆ ਹਾਂ ਬਈ ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ ਪੜਾਕੇ ਚਲਾਏ ਬੁਰੇ ਹਾਲ ਕਰਦੇ ਪੋਸਟਰ ਲਾਏ ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ ਪਰ ਇਹੋ ਜਿਹੇ ਉਹ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ ਇਹ ਚੰਗੇ ਕੰਮ ਕੀਤੇ ਇਹਨਾਂ ਨੇ ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ ਅਕਾਲੀ ਕਾਂਗਰਸ ਦੇ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ ਅਸੀਂ ਥੱਲੇ ਵੀ ਲਾਉਣ ਜਾਣਦੇ ਆ ਥੱਲੇ ਵੀ ਲਾਉਣ ਜਾਣਦੇ ਆ ਅਸੀਂ ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ ਠੀਕ ਹੈ ਨਾ ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ ਇਹਨਾਂ ਨਾਲ ਧੱਕਾ ਨਾ ਕਰੋ ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ 20-30 ਹਜ਼ਾਰ ਦਾ ਸੰਦ ਬਣਾਉਂਦੇ ਆ ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਆਹ ਕੀ ਹੋ ਰਿਹਾ ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦਿੰਦੇ ਆ ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈ ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਆ ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ ਮੈਂ ਕਿਹਾ ਮੈਂ ਭਜਦਾ ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ ਸਹੀ ਕਰੂ ਨਾਲ ਖੜਾਂਗੇ ਇਹੀ ਧੰਨਵਾਦ ਸੀ ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ ਹੋਰ ਬਾਈ ਹਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ ਅਸੀਂ ਗਲਤ ਕੰਮ ਨਹੀਂ ਕਰਦੇ ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ ਉਹਦੀ ਬਾਹ ਵੱਡੀ ਵੀ ਆ ਦੇਖ ਲਈ ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ ਹੁਣ ਤੁਸੀਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ ਉਹ ਸਭ ਦੀ ਰੁਜ਼ਗਾਰ ਚੱਲਣ ਦੇ ਛੋਟੇ ਹਾਥੀ ਦਾ ਵੀ ਚੱਲਣ ਦੇ ਪੀ ਕੱਪਾਂ ਵੀ ਚੱਲਣ ਦੇ ਇਹਨਾਂ ਦਾ ਵੀ ਚੱਲਣ ਦੇ ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ ਇਹ ਧੱਕਾ ਗਾ ਭਰਾਵੋ ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ ਬਾਈ ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ ਕਹਿੰਦੇ ਬਦਲਾਅ ਚਾਹੁੰਦੇ ਆ ਅਸੀਂ ਗਰੀਬ ਜਨਤਾ ਨਹੀਂ ਬਣਾਈ ਆ ਨਾ ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ ਤੁਸੀਂ ਗੱਲਾਂ ਹੀ ਛੱਡ ਦੋ ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀ ਇਹਨਾਂ ਪਿੱਛੇ ਅਸੀਂ ਕਹਿੰਦੇ ਨਹੀਂ ਯਾਰ ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ ਚਲੋ ਠੀਕ ਆ ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ ਅਸੀਂ ਧੰਨਵਾਦ ਕਹਿੰਦੇ ਆ ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ
ਸ਼ਿਕਾਇਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ, ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ, ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ, ਬਸ ਇਹੀ ਟਾਈਮ ਪਾਸ ਕਰਦੇ ਆਂ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹਾਂ, ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਹਾਂ ਹਾਂ ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਤੇਰਾ। ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਉਹ ਹਾਂ, ਦੁਬਾਰੇ ਉਹ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ, ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਗੱਲ ਸਹੀ ਹੈ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਵੱਧ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਤੋਂ।
ਜਾਂ ਸਾਨੂੰ ਰੁਜ਼ਗਾਰ ਦੇ ਦਿਓ, ਰੇੜੀਆਂ ਬੰਦ ਕਰ ਦਿੰਦੇ ਆ। ਬੰਦ ਕਰ ਦਿੰਦੇ ਹੈ ਨੌਕਰੀਆਂ ਦੇ ਦਿਓ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ, ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ, ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ। ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ, ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ, ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ, ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ, ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ, ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ, ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ, ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ, ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ। ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ, ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋ ਹੁਣ। ਹਾਂ ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ, ਬਸ ਇਹੀ ਟਾਈਮ ਪਾਸ ਕਰਦੇ ਆਂ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ।
ਆਜੋ ਬਈ ਖੜ ਜਾਓ ਆਜੋ ਤਾਲੀ ਮਾਰ ਦਿਓ ਬਈ ਸਾਰੇ। ਹਾਂ ਬਾਈ ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆਜੋ ਬਾਈ ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ। ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੋਜ਼ਗਾਰ ਖੋਲੇ। ਸਾਡੇ ਨੇ ਰੋਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦਿੰਦੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ। ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ। ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ। ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ। ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਤਾਂ ਨਾ ਖੋਹੋ ਯਾਰ।
ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ, ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ, ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ, ਬਸ ਇਹੀ ਟਾਈਮ ਪਾਸ ਕਰਦੇ ਨਹੀਂ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਕੁਰਸੀ ਤੁਸੀਂ? ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਦਾ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਗਾਹਾਂ ਤੋਂ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ।
ਥੱਲੇ ਵੀ ਲਾਉਣ ਜਾਣਦੇ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ। ਠੀਕ ਹੈ ਨਾ, ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਅਸੀਂ ਤਾਂ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬਾਉਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬਾਉਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦਿੰਦੇ ਆ, ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ, ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹੁਣ 5 ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ। ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆ ਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ। ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ। ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ, ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ। ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋਹਣਾ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ।
ਬਸ ਇਹੀ ਟਾਈਮ ਪਾਸ ਕਰਦੇ ਨੇ ਮਸਾ ਹੁੰਦਾ ਟਾਈਮ ਪਾਸ ਹੋਰ ਬਾਈ ਦੱਸ ਸਕਦੇ ਹੋ ਕੁਰਸੀ ਤੁਸੀਂ ਤੇ ਬਹਿਣਾ ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ ਉਹਨੂੰ ਲਾਣਾ ਵੀ ਚਾਹੁੰਦੇ ਆ ਗਰੀਬ ਬੰਦੀ ਭਾਉਂਦੇ ਕੁਰਸੀਆਂ ਤੇ ਗਰੀਬੀ ਬਿਠਾਉਂਦਾ ਗਰੀਬੀ ਉਹਨੂੰ ਲਾਉਂਦਾ ਹਾਂ, ਗੱਲ ਹੋਰ ਕੁਛ ਨਹੀਂ ਆ ਸਾਡਾ ਇਹ ਰੁਜ਼ਗਾਰ ਹੈ ਇਹ ਚੱਲਣ ਦੇਣਾ ਹਾਂ ਹਾਂ ਇੰਨਾ ਧੰਨਵਾਦ ਕਰਦਾ ਬਾਈ ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ ਮੁੱਦੇ ਚੱਕਦੇ ਰਹਾਂਗੇ ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ ਜੇ ਲੋਕ ਨਾਲ ਲੱਗਣਗੇ ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ ਨਾਲ ਖੜਾ ਸਾਰਾ ਪੰਜਾਬ ਫੇਰ ਹੀ ਹੱਲ ਹੋਊ ਕੱਲਾ ਮੈਂ ਵੀ ਨਹੀਂ ਕੁਛ ਕਰਦਾ ਮੁੱਦੇ ਚੱਕਦੇ ਰਹਾਂਗੇ ਅੜਦੇ ਰਹਾਂਗੇ ਖੜਦੇ ਰਹਾਂਗੇ ਬੇਸ਼ੱਕ ਜਾਨ ਜਾਵੇ ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ ਕਾਇਮ ਰਹੋ ਜਿੱਤ ਲੜਦੇ ਲੋਕਾਂ ਦੀ ਅੜ ਕੇ ਬਈ ਸਾਰੇ ਖੜੇ ਰਹੋ ਠੀਕ ਹੈ ਜੀ ਧੰਨਵਾਦ ਜੀ ਰੇੜੀ ਯੂਨੀਅਨ ਜਿੰਦਾਬਾਦ ਰੇੜੀ ਯੂਨੀਅਨ ਜਿੰਦਾਬਾਦ ਰੇੜੀ ਯੂਨੀਅਨ ਜਿੰਦਾਬਾਦ ਆਜੋ ਬਈ ਖੜ ਜਾਓ ਆਜੋ ਤਾੜੀ ਮਾਰ ਦਿਓ ਕੋਈ ਸਾਰੇ ਹਾਂ ਬਾਈ ਨੇੜੇ ਕਰ ਲਾ ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ ਆਜੋ ਬਾਈ ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ ਇੱਥੋਂ ਅਸੀਂ ਮੁੱਦਾ ਚੱਕਿਆ ਸੀ ਸ਼ਾਮ ਨੂੰ ਹੱਲ ਹੋ ਗਿਆ ਇਹ ਸੋਸ਼ਲ ਮੀਡੀਆ ਦੀ ਤਾਕਤ ਆ ਇਹ ਲੋਕਾਂ ਦੀ ਤਾਕਤ ਆ ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ ਕਹਿੰਦੇ ਵੀ ਤੂੰ ਮੁੱਦਾ ਚੱਕਿਆ ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ ਮੈਂ ਕਿਹਾ ਸੀ ਨਹੀਂ ਯਾਰ ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ ਇਹਨਾਂ ਦਾ ਸਨਮਾਨ ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਦੁਬਾਰੇ ਇਹ ਗੱਲ ਆ ਜੀ ਦੁਬਾਰੇ ਫੇਰ ਇਹ ਚੱਕਣਗੇ ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ ਰੋਡ ਜਾਮ ਕਰਾਂਗੇ ਸਾਡਾ ਇੱਕ ਦਿਨ ਦਾ ਕੰਮ ਨਹੀਂ ਤੇਰਾ ਕਰਤੀ ਐਸ ਕੀ ਰੋਡ ਜਾਮ ਕਰਾਂਗੇ ਹਾਂ ਵੀ ਜਿਵੇਂ ਜਿਨ੍ਹਾਂ ਨੇ ਦੁਬਾਰੇ ਆਉ ਹਾਂ ਦੁਬਾਰੇ ਹੋ ਕੀਤਾ ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੋਜ਼ਗਾਰ ਖੋਲੇ ਸਾਡੇ ਨੇ ਰੋਜ਼ਗਾਰ ਹੀ ਖੋਲਿਆ ਜਮਾ ਯਾਰ ਕਮਾਲ ਕਰਦੀ ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਇਹੀ ਕੰਮ ਕਰਦਾਗਾ 300-400 ਰੁਪਏ ਹੱਥ ਨੂੰ ਬਣਦਾਗਾ ਗੱਲ ਸਹੀ ਹੈ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ ਬੈਗ ਤੇ ਚੱਕ ਕੇ ਰੇੜੀਆਂ ਪਾਈਆਂ ਸੀ ਕਿੱਥੇ ਜੀ ਅਸੀਂ ਇਹ ਚੰਗੀ ਗੱਲ ਨਹੀਂ ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ ਹਾਂ ਬਈ ਸਾਰੀ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ ਬੁਰੇ ਹਾਲ ਕਰਦੇ ਪੋਸਟਰ ਲਾਏ ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ ਇਹ ਚੰਗੇ ਕੰਮ ਕੀਤੇ ਇਹਨਾਂ ਨੇ ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ ਅਕਾਲੀ ਕਾਂਗਰਸ ਦੇ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ ਅਸੀਂ ਥੱਲੇ ਵੀ ਲਾਉਣ ਜਾਣਦੇ ਆ ਥੱਲੇ ਵੀ ਲਾਉਣ ਜਾਣਦੇ ਆ ਅਸੀਂ ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ ਠੀਕ ਹੈ ਨਾ ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ ਇਹਨਾਂ ਨਾਲ ਧੱਕਾ ਨਾ ਕਰੋ ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ 20-30 ਹਜ਼ਾਰ ਦਾ ਸੰਦ ਬਣਾਉਂਦੇ ਆ ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਆਹ ਕੀ ਹੋ ਰਿਹਾ ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦਿੰਦੇ ਆ ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈ ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ ਹੁਣ ਪੰਜ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ ਮੈਂ ਕਿਹਾ ਮੈਂ ਭਜਦਾ
ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ, ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇਹੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ, ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਹੈ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ ਹਾਂ, ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇਹੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇਹੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇਹੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ, ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ ਹੋਊ। ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ, ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ, ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ, ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ।
ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ ਭਾਈ। ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਗੱਲ ਸਹੀ ਹੈ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਗ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ ਸਾਰੀ ਰੇੜੀਆਂ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਗਾਹਾਂ ਤੋਂ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦੇਣੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ। ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ। ਬਾਈ ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ, ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਓਗੇ, ਤੁਹਾਡਾ ਜਲੂਸ ਫੇਰ ਨਿਕਲੂਗਾ।
ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ ਬਾਈ। ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇਹੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ, ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ, ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ, ਬਸ ਇਹੀ ਟਾਈਮ ਪਾਸ ਕਰਦੇ ਨਹੀਂ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ ਹੋਊ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਹੀ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀਆਂ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਗਾਹਾਂ ਤੋਂ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਆਥਣ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ
ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਅਸੀਂ ਤਾਂ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇਹੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇਹੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇਹੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇਹੜੀਆਂ ਬੰਦ ਕਰ ਦੇਣੇ ਆ ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇਹੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ। ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ ਉਹਦੀ ਬਾਹ ਵੱਡੀ ਵੀ ਆ ਦੇਖ ਲਈ ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ ਉਹ ਸਭ ਦੀ ਰੁਜ਼ਗਾਰ ਚੱਲਣ ਦੇ ਛੋਟੇ ਹਾਥੀ ਦਾ ਵੀ ਚੱਲਣ ਦੇ ਪੀ ਕੱਪਾਂ ਦਾ ਵੀ ਚੱਲਣ ਦੇ ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਓਗੇ ਤੁਹਾਡਾ ਜਲੂਸ ਫੇਰ ਨਿਕਲੂਗਾ ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ ਬਾਈ। ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ ਕਹਿੰਦੇ ਬਦਲਾਅ ਚਾਹੁੰਦੇ ਆ ਅਸੀਂ ਗਰੀਬ ਜਨਤਾ ਨਹੀਂ ਬਣਾਈ ਆ ਨਾ ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ ਅਸੀਂ ਕਹਿੰਦੇ ਨਹੀਂ ਯਾਰ ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ। ਤੁਹਾਡਾ ਜਲੂਸ ਨਿਕਲਿਆ ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ ਉੱਥੇ ਕਹਿੰਦੇ ਵੀ ਵਧੀਆ ਕੀਤਾ ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ ਗਾਹਾਂ ਨੂੰ ਫੇਰ ਕੱਢਾਂਗੇ ਬਾਈ ਕੱਢਾਂਗੇ ਧਰਨੇ ਵੀ ਲਾਓ ਯਾਰ ਸਾਰਾ ਕੁਝ ਕਰੋ ਪਿੱਛੇ ਨਾ ਹਟੋ ਬਸ। ਕੰਮ ਨਹੀਂ ਦੇ ਸਕਦੇ ਆ ਕੰਮ ਤਾਂ ਨਾ ਖੋ ਹੁਣ। ਹਾਂ ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ ਬਸ ਇਹੀ ਟਾਈਮ ਪਾਸ ਕਰਦੇ ਨੇ ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਕੁਰਸੀ ਤੁਸੀਂ ਤੇ ਬਹਿਣਾ ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ ਗਰੀਬੀ ਬਿਠਾਉਂਦਾ ਗਰੀਬੀ ਉਹਨੂੰ ਲਾਉਂਦਾ ਹੋਰ ਕੁਛ ਨਹੀਂ ਆ। ਸਾਡਾ ਇਹ ਰੁਜ਼ਗਾਰ ਹੈ ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ ਜੇ ਲੋਕ ਨਾਲ ਲੱਗਣੇ ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ ਨਾਲ ਖੜਾ ਸਾਰਾ ਪੰਜਾਬ
ਫੇਰ ਹੀ ਹੱਲ ਹੋਊ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਣ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ, ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ। ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫੇਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ। ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ। ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ? ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦੇਣੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ, ਸਾਡੇ ਕੋਲ ਹੋਰ ਕੀ ਕੰਮ ਹੈ। ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ। ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ, ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ। ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ, ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਤਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ
ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ ਹਾਂ, ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ, ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ, ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ, ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ, ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ, ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ, ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਹੀ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ,
ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ ਕਮਾਲ ਕਰਦੀ ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ 300-400 ਰੁਪਏ ਹੱਥ ਨੂੰ ਬਣਦਾਗਾ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ ਕਿੱਥੇ ਜਾਈਏ ਅਸੀਂ ਇਹ ਚੰਗੀ ਗੱਲ ਨਹੀਂ ਭਗਵੰਤ ਮਾਨ ਪਿੱਛੇ ਸੀ ਪਤਾ ਕਿੰਨਾ ਜ਼ੋਰ ਲਾਇਆ ਹਾਂ ਬਈ ਸਾਰੇ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ ਪੜਾਕੇ ਚਲਾਏ ਬੁਰੇ ਹਾਲ ਕਰਦੇ ਪੋਸਟਰ ਲਾਏ ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ ਪਰ ਇਹੋ ਜਿਹੇ ਉਹ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ ਇਹ ਚੰਗੇ ਕੰਮ ਕੀਤੇ ਇਹਨਾਂ ਨੇ ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ ਅਕਾਲੀ ਕਾਂਗਰਸ ਦੇ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ ਅਸੀਂ ਥੱਲੇ ਵੀ ਲਾਉਣ ਜਾਣਦੇ ਆ ਥੱਲੇ ਵੀ ਲਾਉਣ ਜਾਣਦੇ ਆ ਅਸੀਂ ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ ਠੀਕ ਹੈ ਨਾ ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ ਇਹਨਾਂ ਨਾਲ ਧੱਕਾ ਨਾ ਕਰੋ ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ 20-30 ਹਜ਼ਾਰ ਦਾ ਸੰਦ ਬਣਾਉਂਦੇ ਆ ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਆਹ ਕੀ ਹੋ ਰਿਹਾ ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦਿੰਦੇ ਆ ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈਗਾ ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ ਹੁਣ ਪੰਜ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ ਮੈਂ ਕਿਹਾ ਮੈਂ ਭਜਦਾ ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ ਸਹੀ ਕਰੂ ਨਾਲ ਖੜਾਂਗੇ ਇਹੀ ਧੰਨਵਾਦ ਸੀ ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ ਹੋਰ ਬਾਈ ਹਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ ਅਸੀਂ ਗਲਤ ਕੰਮ ਨਹੀਂ ਕਰਦੇ ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ ਉਹਦੀ ਬਾਹ ਵੱਡੀ ਵੀ ਆ ਦੇਖ ਲਈ ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ ਹੁਣ ਤੁਸੀਂ ਇੱਕ ਗੱਲ ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ ਉਹ ਸਭ ਦੀ ਰੁਜ਼ਗਾਰ ਚੱਲਣ ਦੇ ਛੋਟੇ ਹਾਥੀ ਦਾ ਵੀ ਚੱਲਣ ਦੇ ਪੀ ਕੱਪਾਂ ਵੀ ਚੱਲਣ ਦੇ ਇਹਨਾਂ ਦਾ ਵੀ ਚੱਲਣ ਦੇ ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ ਇਹ ਧੱਕਾ ਗਾ ਭਰਾਵੋ ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ ਬਾਈ ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ ਕਹਿੰਦੇ ਬਦਲਾਅ ਚਾਹੁੰਦੇ ਆ ਅਸੀਂ ਗਰੀਬ ਜਨਤਾ ਨਹੀਂ ਬਣਾਈ ਆ ਨਾ ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ ਤੁਸੀਂ ਗੱਲਾਂ ਹੀ ਛੱਡ ਦੋ ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪੁੱਛਿਆ ਅਸੀਂ ਕਹਿੰਦੇ ਨਹੀਂ ਯਾਰ ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ ਚਲੋ ਠੀਕ ਆ ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ ਅਸੀਂ ਧੰਨਵਾਦ ਕਹਿੰਦੇ ਆ ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ
ਜਿਹੜਾ ਆਈਟੀਆਈ ਸੈੱਲ ਇੱਥੇ 10000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ, ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ, ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ, ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ, ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹਾਂ, ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਹਾਂ ਹਾਂ ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ, ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ, ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ, ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਵੱਧ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ।
ਜਾਂ ਸਾਨੂੰ ਰੁਜ਼ਗਾਰ ਦੇ ਦਿਓ, ਰੇੜੀਆਂ ਬੰਦ ਕਰ ਦਿੰਦੇ ਆ। ਬੰਦ ਕਰ ਦਿੰਦੇ ਹੈ ਨੌਕਰੀਆਂ ਦੇ ਦਿਓ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਗੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ, ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ, ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ। ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ, ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ, ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ, ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ, ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ, ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਤਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ, ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ। ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ, ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ, ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ। ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ, ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋਹਣ। ਹਾਂ ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ ਬਸ। ਇਹੀ ਟਾਈਮ ਪਾਸ ਕਰਦੇ ਆਂ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ।
ਆਜੋ ਬਈ ਖੜ ਜਾਓ ਆਜੋ ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆਜੋ ਬਾਈ ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ। ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ ਸਾਰੀ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਵੱਧ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦਿੰਦੇ ਆ, ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ। ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ। ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ। ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲੇ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ। ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ। ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਤਾਂ ਨਾ ਖੋਹੋ ਯਾਰ।
ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ, ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ, ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਗਾਹਾਂ ਤੋਂ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲੋੜ ਜਾਣਦੇ ਆ।
ਥੱਲੇ ਵੀ ਲਾਉਣ ਜਾਣਦੇ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ। ਠੀਕ ਹੈ ਨਾ, ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਅਸੀਂ ਤਾਂ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬਾਉਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬਾਉਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦਿੰਦੇ ਆ, ਹੈ ਨੌਕਰੀਆਂ ਦੇ ਦੋ, ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ, ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ, ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ, ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ। ਹਾਂ, ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ। ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ, ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ, ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ, ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋਹਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ
ਬੰਦੀ ਭਾਉਂਦਾ ਕੁਰਸੀਆਂ ਤੇ ਗਰੀਬੀ ਬਿਠਾਉਂਦਾ ਗਰੀਬੀ ਉਹਨੂੰ ਲਾਉਂਦਾ ਹਾਂ, ਗੱਲ ਹੋਰ ਸਹੀ। ਕੁਛ ਨਹੀਂ ਆ ਸਾਡਾ ਇਹ ਰੁਜ਼ਗਾਰ ਹੈ ਇਹ ਚੱਲਣ ਦੇਣਾ ਹਾਂ ਹਾਂ ਇੰਨਾ ਧੰਨਵਾਦ ਕਰਦਾ ਬਾਈ ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ ਮੁੱਦੇ ਚੱਕਦੇ ਰਹਾਂਗੇ ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ ਜੇ ਲੋਕ ਨਾਲ ਲੱਗਣਗੇ ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ ਨਾਲ ਖੜਾ ਸਾਰਾ ਪੰਜਾਬ ਫੇਰ ਹੀ ਹੱਲ ਹੋਊ ਕੱਲਾ ਮੈਂ ਵੀ ਨਹੀਂ ਕੁਛ ਕਰਦਾ ਮੁੱਦੇ ਚੱਕਦੇ ਰਹਾਂਗੇ ਅੜਦੇ ਰਹਾਂਗੇ ਖੜਦੇ ਰਹਾਂਗੇ ਬੇਸ਼ੱਕ ਜਾਨ ਜਾਵੇ ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ ਕਾਇਮ ਰਹੋ ਜਿੱਤ ਲੜਦੇ ਲੋਕਾਂ ਦੀ ਅੜ ਕੇ ਬਈ ਸਾਰੇ ਖੜੇ ਰਹੋ ਠੀਕ ਹੈ ਜੀ ਧੰਨਵਾਦ ਜੀ ਰੇੜੀ ਯੂਨੀਅਨ ਜਿੰਦਾਬਾਦ ਰੇੜੀ ਯੂਨੀਅਨ ਜਿੰਦਾਬਾਦ ਰੇੜੀ ਯੂਨੀਅਨ ਜਿੰਦਾਬਾਦ ਆਜੋ ਬਈ ਖੜ ਜਾਓ ਆਜੋ ਤਾੜੀ ਮਾਰ ਦਿਓ ਕੋਈ ਸਾਰੇ ਹਾਂ ਬਾਈ ਨੇੜੇ ਕਰ ਲਾ ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ ਆਜੋ ਬਾਈ ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ ਇੱਥੋਂ ਅਸੀਂ ਮੁੱਦਾ ਚੱਕਿਆ ਸੀ ਸ਼ਾਮ ਨੂੰ ਹੱਲ ਹੋ ਗਿਆ ਇਹ ਸੋਸ਼ਲ ਮੀਡੀਆ ਦੀ ਤਾਕਤ ਆ ਇਹ ਲੋਕਾਂ ਦੀ ਤਾਕਤ ਆ ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ ਕਹਿੰਦੇ ਵੀ ਤੂੰ ਮੁੱਦਾ ਚੱਕਿਆ ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ ਮੈਂ ਕਿਹਾ ਸੀ ਨਹੀਂ ਯਾਰ ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ ਇਹਨਾਂ ਦਾ ਸਨਮਾਨ ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਹੁਣ ਦੁਬਾਰੇ ਇਹ ਗੱਲ ਆ ਜੀ ਦੁਬਾਰੇ ਫੇਰ ਇਹ ਚੱਕਣਗੇ ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ ਰੋਡ ਜਾਮ ਕਰਾਂਗੇ ਸਾਡਾ ਇੱਕ ਦਿਨ ਦਾ ਕੰਮ ਨਹੀਂ ਤੇਰਾ ਕਰਤੀ ਐਸ ਕੀ ਰੋਡ ਜਾਮ ਹਾਂ ਕਰਾਂਗੇ ਵੀ ਜਿਵੇਂ ਜਿਨ੍ਹਾਂ ਨੇ ਦੁਬਾਰੇ ਆਉ ਹਾਂ ਦੁਬਾਰੇ ਹੋ ਕੀਤਾ ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੋਜ਼ਗਾਰ ਖੋਲੇ ਸਾਡੇ ਨੇ ਰੋਜ਼ਗਾਰ ਹੀ ਖੋਲਿਆ ਜਮਾ ਯਾਰ ਕਮਾਲ ਕਰਦੀ ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ 300-400 ਰੁਪਏ ਹੱਥ ਨੂੰ ਬਣਦਾਗਾ ਗੱਲ ਸਹੀ ਹੈ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ ਬੈਦ ਤੇ ਚੱਕ ਕੇ ਰੇੜੀਆਂ ਪਾਈਆਂ ਸੀ ਕਿੱਥੇ ਜਾਈਏ ਅਸੀਂ ਇਹ ਚੰਗੀ ਗੱਲ ਨਹੀਂ ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ ਹਾਂ ਬਈ ਸਾਰੇ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ ਪੜਾਕੇ ਚਲਾਏ ਬੁਰੇ ਹਾਲ ਕਰਦੇ ਪੋਸਟਰ ਲਾਏ ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ ਪਰ ਇਹੋ ਜਿਹੇ ਉਹ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ ਇਹ ਚੰਗੇ ਕੰਮ ਕੀਤੇ ਇਹਨਾਂ ਨੇ ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ ਅਕਾਲੀ ਕਾਂਗਰਸ ਦੇ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ ਅਸੀਂ ਥੱਲੇ ਵੀ ਲਾਉਣ ਜਾਣਦੇ ਆ ਥੱਲੇ ਵੀ ਲਾਉਣ ਜਾਣਦੇ ਆ ਅਸੀਂ ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ ਠੀਕ ਹੈ ਨਾ ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ ਇਹਨਾਂ ਨਾਲ ਧੱਕਾ ਨਾ ਕਰੋ ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ 20-30 ਹਜ਼ਾਰ ਦਾ ਸੰਦ ਬਣਾਉਂਦੇ ਆ ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਆਹ ਕੀ ਹੋ ਰਿਹਾ ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬਾਉਂਡ ਕਰ ਦੇਣ ਰੇੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬਾਉਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦਿੰਦੇ ਆ ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈ ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ ਹੁਣ ਪੰਜ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ ਮੈਂ ਕਿਹਾ ਮੈਂ ਭਜਦਾ
ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ, ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇਹੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਤਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ, ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਹੈ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲੇ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇਹੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇਹੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇਹੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ, ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ।
ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ ਭਾਈ। ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਗੱਲ ਸਹੀ ਹੈ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ ਸਾਰੀ ਰੇੜੀਆਂ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਵੱਧ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਗਾਹਾਂ ਤੋਂ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦੇਣੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ 12-12 13 ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ, ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲੇ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ। ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ, ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ, ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀ ਵਾਲੇ ਨੂੰ ਕੁਛ ਨਾ ਬਚੇ। ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ।
ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ ਬਾਈ। ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇਹੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ, ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ ਬਸ। ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੇ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਗਾਹਾਂ ਤੋਂ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਆਥਣ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ
ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ? ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦਿੰਦੇ ਆ ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ। ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ। ਮੈਂ ਕਿਹਾ ਮੈਂ ਭਜਦਾ ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ ਉਹਦੀ ਬਾਹ ਵੱਡੀ ਵੀ ਆ ਦੇਖ ਲਈ ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ। ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ ਉਹ ਸਭ ਦੀ ਰੁਜ਼ਗਾਰ ਚੱਲਣ ਦੇ ਛੋਟੇ ਹਾਥੀ ਦਾ ਵੀ ਚੱਲਣ ਦੇ ਪੀ ਕੱਪਾਂ ਵੀ ਚੱਲਣ ਦੇ ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ ਕਹਿੰਦੇ ਬਦਲਾਅ ਚਾਹੁੰਦੇ ਆ ਅਸੀਂ ਗਰੀਬ ਜਨਤਾ ਨਹੀਂ ਬਣਾਈ ਆ ਨਾ ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀ ਇਹਨਾਂ ਪੁੱਛਿਆ ਅਸੀਂ ਕਹਿੰਦੇ ਨਹੀਂ ਯਾਰ ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ ਉੱਥੇ ਕਹਿੰਦੇ ਵੀ ਵਧੀਆ ਕੀਤਾ ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ ਗਾਹਾਂ ਨੂੰ ਫੇਰ ਕੱਢਾਂਗੇ ਬਾਈ ਕੱਢਾਂਗੇ ਧਰਨੇ ਵੀ ਲਾਓ ਯਾਰ ਸਾਰਾ ਕੁਝ ਕਰੋ ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ ਆ ਕੰਮ ਤਾਂ ਨਾ ਖੋ ਹੁਣ। ਹਾਂ ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ ਬਸ ਇਹੀ ਟਾਈਮ ਪਾਸ ਕਰਦੇ ਨੇ ਮਜ਼ਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਬਣਾਉਂਦੇ ਆ ਕੁਰਸੀਆਂ ਤੇ ਗਰੀਬੀ ਬਿਠਾਉਂਦਾ ਗਰੀਬੀ ਉਹਨੂੰ ਲਾਉਂਦਾ ਹੋਰ ਕੁਛ ਨਹੀਂ ਆ। ਸਾਡਾ ਇਹ ਰੁਜ਼ਗਾਰ ਆ ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ ਜੇ ਲੋਕ ਨਾਲ ਲੱਗਣਗੇ ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ ਨਾਲ ਖੜਾ ਸਾਰਾ ਪੰਜਾਬ
ਫੇਰ ਹੀ ਹੱਲ ਹੋਊ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਣ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ, ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ। ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦਿੰਦੇ ਆ, ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ, ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ। ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ, ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ
ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ ਹਾਂ, ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ, ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ, ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ, ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਜ਼ਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ, ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ, ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ,
ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ ਕਮਾਲ ਕਰਦੀ ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਇਹੀ ਕੰਮ ਕਰਦਾਗਾ 300-400 ਰੁਪਏ ਹੱਥ ਨੂੰ ਬਣਦਾਗਾ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ ਬੈਦ ਤੇ ਚੱਕ ਕੇ ਰੇੜੀਆਂ ਪਾਈਆਂ ਸੀ ਕਿੱਥੇ ਜਾਈਏ ਅਸੀਂ ਇਹ ਚੰਗੀ ਗੱਲ ਨਹੀਂ ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ ਹਾਂ ਬਈ ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ ਪੜਾਕੇ ਚਲਾਏ ਬੁਰੇ ਹਾਲ ਕਰਦੇ ਪੋਸਟਰ ਲਾਏ ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ ਪਰ ਇਹੋ ਜਿਹੇ ਉਹ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ ਇਹ ਚੰਗੇ ਕੰਮ ਕੀਤੇ ਇਹਨਾਂ ਨੇ ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ ਅਕਾਲੀ ਕਾਂਗਰਸ ਦੇ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ ਅਸੀਂ ਥੱਲੇ ਵੀ ਲਾਉਣ ਜਾਣਦੇ ਆ ਥੱਲੇ ਵੀ ਲਾਉਣ ਜਾਣਦੇ ਆ ਅਸੀਂ ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ ਠੀਕ ਹੈ ਨਾ ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ ਇਹਨਾਂ ਨਾਲ ਧੱਕਾ ਨਾ ਕਰੋ ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ 20-30 ਹਜ਼ਾਰ ਦਾ ਸੰਦ ਬਣਾਉਂਦੇ ਆ ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਆਹ ਕੀ ਹੋ ਰਿਹਾ ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦਿੰਦੇ ਆ ਐ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈ ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ ਮੈਂ ਕਿਹਾ ਮੈਂ ਭਜਦਾ ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ ਸਹੀ ਕਰੂ ਨਾਲ ਖੜਾਂਗੇ ਇਹੀ ਧੰਨਵਾਦ ਸੀ ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ ਹੋਰ ਬਾਈ ਤਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ ਅਸੀਂ ਗਲਤ ਕੰਮ ਨਹੀਂ ਕਰਦੇ ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ ਉਹਦੀ ਬਾਹ ਵੱਡੀ ਵੀ ਆ ਦੇਖ ਲਈ ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ ਹੁਣ ਤੁਸੀਂ ਇੱਕ ਗੱਲ ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ ਉਹ ਸਭ ਦੀ ਰੁਜ਼ਗਾਰ ਚੱਲਣ ਦੇ ਛੋਟੇ ਹਾਥੀ ਦਾ ਵੀ ਚੱਲਣ ਦੇ ਪੀ ਕੱਪਾਂ ਵੀ ਚੱਲਣ ਦੇ ਇਹਨਾਂ ਦਾ ਵੀ ਚੱਲਣ ਦੇ ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ ਇਹ ਧੱਕਾ ਗਾ ਭਰਾਵੋ ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ ਬਾਈ ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ ਕਹਿੰਦੇ ਬਦਲਾਅ ਚਾਹੁੰਦੇ ਆ ਅਸੀਂ ਗਰੀਬ ਜਨਤਾ ਨਹੀਂ ਬਣਾਈ ਆ ਨਾ ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ ਤੁਸੀਂ ਗੱਲਾਂ ਹੀ ਛੱਡ ਦੋ ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪੁੱਛਿਆ ਅਸੀਂ ਕਹਿੰਦੇ ਨਹੀਂ ਯਾਰ ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ ਚਲੋ ਠੀਕ ਆ ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ ਅਸੀਂ ਧੰਨਵਾਦ ਕਹਿੰਦੇ ਆ ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ
ਸ਼ਿਕਾਇਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਸਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ, ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹਾਂ, ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਹਾਂ ਹਾਂ ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਦਾ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀਆਂ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਤੋਂ।
ਜਾਂ ਸਾਨੂੰ ਰੁਜ਼ਗਾਰ ਦੇ ਦਿਓ, ਰੇੜੀਆਂ ਬੰਦ ਕਰ ਦਿੰਦੇ ਆ। ਬੰਦ ਕਰ ਦਿੰਦੇ ਹੈ ਨੌਕਰੀਆਂ ਦੇ ਦਿਓ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ, ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ, ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ। ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ, ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆ ਬਾਈ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ, ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਵੇਂ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ, ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ, ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ, ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ, ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ। ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲੇ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ, ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ, ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋਹਣਾ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ। ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ।
ਆਜੋ ਬਈ ਖੜ ਜਾਓ ਆਜੋ ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆਜੋ ਬਾਈ ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ। ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ ਸਾਰੀ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦਿੰਦੇ ਆ, ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ। ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ। ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ। ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ। ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ। ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਤਾਂ ਨਾ ਖੋਹੋ ਯਾਰ।
ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ, ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ, ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਗਾਹਾਂ ਤੋਂ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲੋੜ ਜਾਣਦੇ ਆ।
ਥੱਲੇ ਵੀ ਲਾਉਣ ਜਾਣਦੇ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ। ਠੀਕ ਹੈ ਨਾ, ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਅਸੀਂ ਤਾਂ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬਾਉਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬਾਉਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ, ਰੇੜੀਆਂ ਬੰਦ ਕਰ ਦੇਣੇ ਆ। ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ, ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ, ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ, ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ, ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀ ਵਾਲੇ ਨੂੰ ਕੁਛ ਨਾ ਬਚੇ। ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ। ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ, ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋਹਣਾ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ।
ਬਸ ਇਹੀ ਟਾਈਮ ਪਾਸ ਕਰਦੇ ਨੇ ਮਸਾ ਹੁੰਦਾ ਟਾਈਮ ਪਾਸ ਹੋਰ ਬਾਈ ਦੱਸ ਸਕਦੇ ਹੋ ਤੁਸੀਂ ਕੁਰਸੀ ਤੇ ਬਹਿਣਾ ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ ਉਹਨੂੰ ਲਾਣਾ ਵੀ ਚਾਹੁੰਦੇ ਆ ਗਰੀਬ ਬੰਦੀ ਭਾਉਂਦਾ ਕੁਰਸੀਆਂ ਤੇ ਗਰੀਬੀ ਬਿਠਾਉਂਦਾ ਗਰੀਬੀ ਉਹਨੂੰ ਲਾਉਂਦਾ ਹਾਂ, ਗੱਲ ਹੋਰ ਕੁਛ ਨਹੀਂ ਆ ਸਾਡਾ ਇਹ ਰੁਜ਼ਗਾਰ ਹੈ ਇਹ ਚੱਲਣ ਦੇਣਾ ਹਾਂ ਹਾਂ ਇੰਨਾ ਧੰਨਵਾਦ ਕਰਦਾ ਬਾਈ ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ ਮੁੱਦੇ ਚੱਕਦੇ ਰਹਾਂਗੇ ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ ਜੇ ਲੋਕ ਨਾਲ ਲੱਗਣਗੇ ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ ਨਾਲ ਖੜਾ ਸਾਰਾ ਪੰਜਾਬ ਫੇਰ ਹੀ ਹੱਲ ਹੋਊ ਕੱਲਾ ਮੈਂ ਵੀ ਨਹੀਂ ਕੁਛ ਕਰਦਾ ਮੁੱਦੇ ਚੱਕਦੇ ਰਹਾਂਗੇ ਅੜਦੇ ਰਹਾਂਗੇ ਖੜਦੇ ਰਹਾਂਗੇ ਬੇਸ਼ੱਕ ਜਾਨ ਜਾਵੇ ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ ਕਾਇਮ ਰਹੋ ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ ਠੀਕ ਹੈ ਜੀ ਧੰਨਵਾਦ ਜੀ ਰੇੜੀ ਯੂਨੀਅਨ ਜਿੰਦਾਬਾਦ ਰੇੜੀ ਯੂਨੀਅਨ ਜਿੰਦਾਬਾਦ ਰੇੜੀ ਯੂਨੀਅਨ ਜਿੰਦਾਬਾਦ ਆਜੋ ਬਈ ਖੜ ਜਾਓ ਆਜੋ ਤਾੜੀ ਮਾਰ ਦਿਓ ਕੋਈ ਸਾਰੇ ਹਾਂ ਬਾਈ ਨੇੜੇ ਕਰ ਲਾ ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ ਆਜੋ ਬਾਈ ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ ਇੱਥੋਂ ਅਸੀਂ ਮੁੱਦਾ ਚੱਕਿਆ ਸੀ ਸ਼ਾਮ ਨੂੰ ਹੱਲ ਹੋ ਗਿਆ ਇਹ ਸੋਸ਼ਲ ਮੀਡੀਆ ਦੀ ਤਾਕਤ ਆ ਇਹ ਲੋਕਾਂ ਦੀ ਤਾਕਤ ਆ ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ ਕਹਿੰਦੇ ਵੀ ਤੂੰ ਮੁੱਦਾ ਚੱਕਿਆ ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ ਮੈਂ ਕਿਹਾ ਸੀ ਨਹੀਂ ਯਾਰ ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ ਇਹਨਾਂ ਦਾ ਸਨਮਾਨ ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਦੁਬਾਰੇ ਇਹ ਗੱਲ ਆ ਜੀ ਦੁਬਾਰੇ ਫੇਰ ਇਹ ਚੱਕਣਗੇ ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ ਭਾਈ ਫੇਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ ਰੋਡ ਜਾਮ ਕਰਾਂਗੇ ਸਾਡਾ ਇੱਕ ਦਿਨ ਦਾ ਕੰਮ ਨਹੀਂ ਤੇਰਾ ਕਰਤੀ ਐਸ ਕੀ ਰੋਡ ਜਾਮ ਕਰਾਂਗੇ ਹਾਂ ਵੀ ਜਿਵੇਂ ਜਿਨ੍ਹਾਂ ਨੇ ਦੁਬਾਰੇ ਆਉ ਹਾਂ ਦੁਬਾਰੇ ਹੋ ਕੀਤਾ ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੋਜ਼ਗਾਰ ਖੋਲੇ ਸਾਡੇ ਨੇ ਰੋਜ਼ਗਾਰ ਹੀ ਖੋਲਿਆ ਜਮਾ ਯਾਰ ਕਮਾਲ ਕਰਦੀ ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਇਹੀ ਕੰਮ ਕਰਦਾਗਾ 300-400 ਰੁਪਏ ਹੱਥ ਨੂੰ ਬਣਦਾਗਾ ਗੱਲ ਸਹੀ ਹੈ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ ਬੈਗ ਤੇ ਚੱਕ ਕੇ ਰੇੜੀਆਂ ਪਾਈਆਂ ਸੀ ਕਿੱਥੇ ਜਾਈਏ ਅਸੀਂ ਇਹ ਚੰਗੀ ਗੱਲ ਨਹੀਂ ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ ਹਾਂ ਬਈ ਸਾਰੀ ਰੇੜੀਆਂ ਦੇ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ ਬੁਰੇ ਹਾਲ ਕਰਦੇ ਪੋਸਟਰ ਲਾਏ ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ ਇਹ ਚੰਗੇ ਕੰਮ ਕੀਤੇ ਇਹਨਾਂ ਨੇ ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ ਅਕਾਲੀ ਕਾਂਗਰਸ ਦੇ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ ਅਸੀਂ ਥੱਲੇ ਵੀ ਲਾਉਣ ਜਾਣਦੇ ਆ ਥੱਲੇ ਵੀ ਲਾਉਣ ਜਾਣਦੇ ਆ ਅਸੀਂ ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ ਠੀਕ ਹੈ ਨਾ ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ ਇਹਨਾਂ ਨਾਲ ਧੱਕਾ ਨਾ ਕਰੋ ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ 20-30 ਹਜ਼ਾਰ ਦਾ ਸੰਦ ਬਣਾਉਂਦੇ ਆ ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਆਹ ਕੀ ਹੋ ਰਿਹਾ ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦਿੰਦੇ ਆ ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈ ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਆ ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ ਹੁਣ ਪੰਜ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੇ ਫੋਨ ਤੇ ਤੂੰ ਮੈਨੂੰ ਗੱਲ ਹੋਈ ਸੀ
ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇਹੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ, ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ। ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇਹੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇਹੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇਹੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ। ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ, ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ। ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਜ਼ਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਕੁਰਸੀ ਤੁਸੀਂ? ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ। ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ, ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ, ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ, ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ।
ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ ਭਾਈ। ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫੇਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਇਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ ਸਾਰੀ ਰੇੜੀਆਂ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਗਾਹਾਂ ਤੋਂ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦੇਣੇ ਆ, ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ 12-12 13 ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦੇਣੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ। ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ। ਬਾਈ ਮੈਂ ਤਾਂ ਤੁਹਾਨੂੰ ਕੱਲ ਐਵੇਂ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਚੱਲ। ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ, ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ। ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ, ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਓਗੇ
ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇਹੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ, ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਕੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ, ਬਸ ਇਹੀ ਟਾਈਮ ਪਾਸ ਕਰਦੇ ਨਹੀਂ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ ਹੋਊ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ, ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ
ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਅਸੀਂ ਤਾਂ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇਹੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇਹੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਫੇਰ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇਹੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਤੋਂ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇਹੜੀਆਂ ਬੰਦ ਕਰ ਦਿੰਦੇ ਆ ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇਹੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈ ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ। ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਵੇਂ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ। ਮੈਂ ਕਿਹਾ ਮੈਂ ਭਜਦਾ ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ। ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ ਉਹਦੀ ਬਾਹ ਵੱਡੀ ਵੀ ਆ ਦੇਖ ਲਈ ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਏ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ ਉਹ ਸਭ ਦੀ ਰੁਜ਼ਗਾਰ ਚੱਲਣ ਦੇ ਛੋਟੇ ਹਾਥੀ ਦਾ ਵੀ ਚੱਲਣ ਦੇ ਪੀ ਕੱਪਾਂ ਵੀ ਚੱਲਣ ਦੇ ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ ਕਹਿੰਦੇ ਬਦਲਾਅ ਚਾਹੁੰਦੇ ਆ ਅਸੀਂ ਗਰੀਬ ਜਨਤਾ ਨਹੀਂ ਬਣਾਈ ਆ ਨਾ ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀ ਇਹਨਾਂ ਬੱਚੇ ਅਸੀਂ ਕਹਿੰਦੇ ਨਹੀਂ ਯਾਰ ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ ਉੱਥੇ ਕਹਿੰਦੇ ਵੀ ਵਧੀਆ ਕੀਤਾ ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ ਗਾਹਾਂ ਨੂੰ ਫੇਰ ਕੱਢਾਂਗੇ ਬਾਈ ਕੱਢਾਂਗੇ ਧਰਨੇ ਵੀ ਲਾਓ ਯਾਰ ਸਾਰਾ ਕੁਝ ਕਰੋ ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ ਆ ਕੰਮ ਤਾਂ ਨਾ ਖੋ ਹੁਣ। ਹਾਂ ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ ਬਸ ਇਹੀ ਟਾਈਮ ਪਾਸ ਕਰਦੇ ਨੇ ਮਜ਼ਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ ਕੁਰਸੀ ਤੇ ਬਹਿਣਾ ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ ਗਰੀਬੀ ਬਿਠਾਉਂਦਾ ਗਰੀਬੀ ਉਹਨੂੰ ਲਾਉਂਦਾ ਹੋਰ ਕੁਛ ਨਹੀਂ ਆ। ਸਾਡਾ ਇਹ ਰੁਜ਼ਗਾਰ ਆ ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ ਜੇ ਲੋਕ ਨਾਲ ਲੱਗਣਗੇ ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ ਨਾਲ ਖੜਾ ਸਾਰਾ ਪੰਜਾਬ
ਫੇਰ ਹੀ ਹੱਲ ਹੋਊ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਣ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਉਹ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਈ ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ ਦਾ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਦ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਵੱਧ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ, ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ, ਰੇੜੀਆਂ ਬੰਦ ਕਰ ਦਿੰਦੇ ਆ। ਹੈ ਨੌਕਰੀਆਂ ਦੇ ਦੋ, ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ, ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ। ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ। ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ। ਬਾਈ ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ, ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ
ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ ਹਾਂ, ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ, ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ, ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ, ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ITI ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ, ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋਹਣਾ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ, ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ, ਹੋਰ ਕੁਛ ਨਹੀਂ ਆ। ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ, ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ, ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਉਹ ਕੀਤਾ,
ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ ਕਮਾਲ ਕਰਦੀ ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਇਹੀ ਕੰਮ ਕਰਦਾਗਾ 300-400 ਰੁਪਏ ਹੱਥ ਨੂੰ ਬਣਦਾਗਾ ਉਹੀ ਇਹਨੇ ਸਾਡਾ ਬੰਦ ਕਰਤਾ ਯਾਰ ਬੈਦ ਤੇ ਚੱਕ ਕੇ ਰੇੜੀਆਂ ਪਾਈਆਂ ਸੀ ਕਿੱਥੇ ਜਾਈਏ ਅਸੀਂ ਇਹ ਚੰਗੀ ਗੱਲ ਨਹੀਂ ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ ਹਾਂ ਬਈ ਸਾਰੀ ਰੇੜੀਆਂ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ ਬੁਰੇ ਹਾਲ ਕਰਦੇ ਪੋਸਟਰ ਲਾਏ ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ ਪਰ ਇਹੋ ਜਿਹੇ ਉਹ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ ਇਹ ਚੰਗੇ ਕੰਮ ਕੀਤੇ ਇਹਨਾਂ ਨੇ ਗੱਲ ਸਹੀ ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ ਅਕਾਲੀ ਕਾਂਗਰਸ ਦੇ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ ਅਸੀਂ ਥੱਲੇ ਵੀ ਲਾਉਣ ਜਾਣਦੇ ਆ ਥੱਲੇ ਵੀ ਲਾਉਣ ਜਾਣਦੇ ਆ ਅਸੀਂ ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ ਠੀਕ ਹੈ ਨਾ ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ ਇਹਨਾਂ ਨਾਲ ਧੱਕਾ ਨਾ ਕਰੋ ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ 20-30 ਹਜ਼ਾਰ ਦਾ ਸੰਦ ਬਣਾਉਂਦੇ ਆ ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਆਹ ਕੀ ਹੋ ਰਿਹਾ ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ ਸਾਡਾ ਚਲਾਨ ਕੱਟਣ ਬੌਂਡ ਕਰ ਦੇਣ ਰੇੜੀ ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ ਬੌਂਡ ਕਰ ਦੇਣ ਸਾਡੀ ਰੇੜੀਆਂ ਵੀ ਅਸੀਂ ਲਾਦੇ ਹੀ ਹੱਕ ਦਾਂਗਾ ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ ਰੇੜੀਆਂ ਬੰਦ ਕਰ ਦਿੰਦੇ ਆ ਹੈ ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ ਤੋੜ ਕੇ ਕੰਮ ਕਰਾਂਗੇ ਗੱਲ ਸਹੀ ਆ ਤਾਂ ਕਿੱਥੇ ਜਾਈਏ ਸਾਡੇ ਕੋਲ ਹੋਰ ਕੀ ਕੰਮ ਹੈ ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ ਚੈਨਲਾਂ ਨੇ ਵੀ ਲਾਈ ਆ ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ ਹੋਰ ਕੀ ਕਰਾਂਗੇ ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ ਕੰਮ ਨਹੀਂ ਮਿਲਣਾ ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ ਠੀਕ ਆ ਬਾਈ ਅੱਜ ਕੋਈ ਸ਼ੱਕ ਨਹੀਂ ਆਵਾ ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ ਰੇੜੀਆਂ ਦੇ ਨਾਲ ਖੜੇ ਆ ਬਾਈ ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ ਸਾਰਾ ਕੁਝ ਕਰਾਂਗੇ ਬਾਈ ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ ਜਮੀ ਨਹੀਂ ਮੈਂ ਕਿਹਾ ਮੈਂ ਭਜਦਾ ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ ਸਹੀ ਕਰੂ ਨਾਲ ਖੜਾਂਗੇ ਇਹੀ ਧੰਨਵਾਦ ਸੀ ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ ਹੋਰ ਬਾਈ ਤਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ ਅਸੀਂ ਗਲਤ ਕੰਮ ਨਹੀਂ ਕਰਦੇ ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ ਹਾਂ ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ ਕਹਿੰਦਾ ਮੇਰੇ 3 ਭੈਣਾਂ ਰੰਡੀਆਂ ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ ਉਹਦੀ ਬਾਹ ਵੱਡੀ ਵੀ ਆ ਦੇਖ ਲਈ ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ ਹੁਣ ਤੁਸੀਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ ਉਹ ਸਭ ਦੀ ਰੁਜ਼ਗਾਰ ਚੱਲਣ ਦੇ ਛੋਟੇ ਹਾਥੀ ਦਾ ਵੀ ਚੱਲਣ ਦੇ ਪੀ ਕੱਪਾਂ ਵੀ ਚੱਲਣ ਦੇ ਇਹਨਾਂ ਦਾ ਵੀ ਚੱਲਣ ਦੇ ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ ਇਹ ਧੱਕਾ ਗਾ ਭਰਾਵੋ ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ ਤੁਹਾਡਾ ਜਲੂਸ ਫੇਰ ਨਿਕਲੂਗਾ ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ ਬਾਈ ਹੋਰ ਦੱਸੋ ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ ਕਹਿੰਦੇ ਬਦਲਾਅ ਚਾਹੁੰਦੇ ਆ ਅਸੀਂ ਗਰੀਬ ਜਨਤਾ ਨਹੀਂ ਬਣਾਈ ਆ ਨਾ ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ ਤੁਸੀਂ ਗੱਲਾਂ ਹੀ ਛੱਡ ਦੋ ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀ ਇਹਨਾਂ ਪਿੱਛੇ ਅਸੀਂ ਕਹਿੰਦੇ ਨਹੀਂ ਯਾਰ ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ ਚਲੋ ਠੀਕ ਆ ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ ਅਸੀਂ ਧੰਨਵਾਦ ਕਹਿੰਦੇ ਆ ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ
ਜਿਹੜਾ ਆਈਟੀਆਈ ਸੈੱਲ ਇੱਥੇ 10000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ ਨਾ, ਸ਼ੁਰੂ ਤੋਂ ਇਹ ਕੰਮ ਆ। ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ, ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ, ਤੇ ਫਿਰ ਆਥਣ ਨੂੰ ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਸਿੱਤਰ ਮਾਰ ਕੇ ਰੇਹੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ, ਗਾਹਾਂ ਨੂੰ ਫੇਰ ਕੱਢਾਂਗੇ ਬਾਈ ਕੱਢਾਂਗੇ, ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋ ਹੁਣ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ, ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਕੁਰਸੀ ਤੁਸੀਂ? ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੇ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹਾਂ, ਗੱਲ ਹੋਰ ਸਹੀ। ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਹੈ, ਇਹ ਚੱਲਣ ਦੇਣਾ। ਹਾਂ ਹਾਂ ਇੰਨਾ ਧੰਨਵਾਦ ਕਰਦਾ ਬਾਈ, ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਕੱਲਾ ਮੈਂ ਵੀ ਨਹੀਂ ਕੁਛ ਕਰਦਾ, ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰ ਹੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ, ਠੀਕ ਹੈ ਜੀ। ਧੰਨਵਾਦ ਜੀ। ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ, ਰੇਹੜੀ ਯੂਨੀਅਨ ਜਿੰਦਾਬਾਦ। ਆ ਜਾਓ ਬਈ, ਖੜ ਜਾਓ, ਆ ਜਾਓ। ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ, ਨੇੜੇ ਕਰ ਲਾ। ਆ ਬਾਈ ਜੀ, ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ, ਤਪੇ ਤੇ ਸ਼ਹਿਰ ਤਪਾਗਾ। ਆ ਜਾਓ ਬਾਈ, ਜ਼ਿਲ੍ਹਾ ਬਰਨਾਲਾ ਬਾਈ, ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ, ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨੀ ਕਰਨਾ। ਮੈਂ ਕਿਹਾ ਸੀ ਨਹੀਂ ਯਾਰ, ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ, ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ। ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਧਰਨਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ, ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ, ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜੀ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਅਸੀਂ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ, ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਬਾਅਦ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ। ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਗਾਹਾਂ ਤੋਂ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਹੀ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ, ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ।
ਜਾਂ ਸਾਨੂੰ ਰੁਜ਼ਗਾਰ ਦੇ ਦਿਓ, ਰੇੜੀਆਂ ਬੰਦ ਕਰ ਦਿੰਦੇ ਆ। ਬੰਦ ਕਰ ਦਿੰਦੇ ਹੈ ਨੌਕਰੀਆਂ ਦੇ ਦਿਓ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ ਜੀ, ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ, ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ। ਹਾਂ ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ, ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆ ਬਾਈ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ ਕਿਸਾਨਾਂ ਮਜ਼ਦੂਰਾਂ ਦੇ, ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ, ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ, ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ, ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ, ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ, ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਤਾਂ ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ, ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ ਵੀ ਬੱਚੇ ਪਾਲੀ ਜਾਂਦੇ। ਨਹੀਂ ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ ਸਕਦੇ, ਸਾਡਾ ਕੰਮ ਕੱਲ ਨਾ ਮੈਨੂੰ ਸੰਗਰੂਰ ਤੋਂ ਇੱਕ ਰੇੜੀ ਵਾਲੇ ਦਾ ਬਾਈ ਫੋਨ ਆਇਆ, ਕਹਿੰਦਾ ਮੇਰੇ 3 ਭੈਣਾਂ ਰੰਡੀਆਂ, ਮੇਰੇ ਕੋਲ ਸ਼ਾਇਦ ਉਹਦਾ ਬਾਈ ਦਾ ਨੰਬਰ ਵੀ ਪਿਆਗਾ, ਮੈਂ ਦੁਬਾਰੇ ਵੀ ਫੋਨ ਲਾ ਕੇ ਤੁਹਾਨੂੰ ਵੀਡੀਓ ਵੀ ਪਵਾ ਦੂੰ ਤੋਂ। ਉਹ ਕਹਿੰਦਾ ਮੈਂ ਇਹਦੇ ਤੇ ਰੁਜ਼ਗਾਰ ਚਲਾਉਣਾ ਸਾਰਾ ਕੁਝ। ਯਾਰ ਲੋਕਾਂ ਨਾਲ ਤਾਂ ਕਿੰਨੀ ਭੈੜੀ ਹੋ ਰਹੀ ਆ, ਇੱਕ ਜਗਰਾਉਂ ਤੋਂ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਬਾਹ ਵੱਡੀ ਵੀ ਆ, ਦੇਖ ਲਈ। ਹੋਰ ਤਾਂ ਉਹ ਕੋਈ ਚਲਾ ਨਹੀਂ ਸਕਦਾਗਾ, ਇਹਦੇ ਸਿਰ ਤੇ ਉਹ ਪਰਿਵਾਰ ਪਾਲਦਾ। ਜੇ ਤੁਸੀਂ ਨਹੀਂ ਨਵਾਂ ਰੁਜ਼ਗਾਰ ਦੇਣਾ ਆ ਤਾਂ ਨਾ ਖੋਹੋ ਯਾਰ। ਹੁਣ ਤੁਸੀਂ ਇੱਕ ਗੱਲ, ਮੈਂ ਤਾਂ ਇੱਕ ਗੱਲ ਹੋਰ ਸੁਣ ਰਿਹਾ ਵੀ ਇਹ ਵੱਡੀਆਂ ਕੰਪਨੀਆਂ ਆ ਕੇ ਆਪਦੀਆਂ ਰੇੜੀਆਂ ਪਾ ਸਕਦੀਆਂ, ਜਿਹੜੇ ਹਿਸਾਬ ਨਾਲ ਇਹ ਫੈਸਲਾ ਆ ਰਿਹਾ। ਜਾਂ ਤੁਸੀਂ ਇਹਨਾਂ ਦੇ ਵਿਰੁੱਧ ਤਾਂ ਹੋਇਆ ਵੀ ਇਹ ਟੈਕਸ ਨਹੀਂ ਦਿੰਦੇ, ਸਾਨੂੰ ਛੋਟੇ ਹਾਥੀ ਵਾਲੇ ਦਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਯਾਰ ਛੋਟੇ ਹਾਥੀਆਂ ਨੂੰ ਕੁਛ ਨਾ ਬਚੇ, ਉਹ ਸਭ ਦੀ ਰੁਜ਼ਗਾਰ ਚੱਲਣ ਦੇ, ਛੋਟੇ ਹਾਥੀ ਦਾ ਵੀ ਚੱਲਣ ਦੇ, ਪੀ ਕੱਪਾਂ ਦਾ ਵੀ ਚੱਲਣ ਦੇ, ਇਹਨਾਂ ਦਾ ਵੀ ਚੱਲਣ ਦੇ। ਯਾਰ ਇਹਨਾਂ ਨੂੰ ਕਿਉਂ ਮਾਰਦੇ ਹੋ? ਇਹ ਧੱਕਾ ਗਾ ਭਰਾਵੋ। ਜੇ ਗਾਹਾਂ ਨੂੰ ਦੁਬਾਰੇ ਫੈਸਲਾ ਜਾਂ ਲੈ ਕੇ ਆਉਂਗੇ, ਤੁਹਾਡਾ ਜਲੂਸ ਫੇਰ ਨਿਕਲੂਗਾ, ਤੁਹਾਨੂੰ ਸ਼ਾਮ ਨੂੰ ਫੇਰ ਝੁਕਣਾ ਪਊ। ਬਾਈ ਹੋਰ ਦੱਸੋ। ਗਰੀਬ ਜਨਤਾ ਨਹੀਂ ਸਰਕਾਰ ਬਣਾਈ ਆ ਬਾਈ, ਇਹ ਬਹੁਤ ਜ਼ੋਰ ਲਾਇਆ ਗਰੀਬ ਜਨਤਾ ਨੇ, ਕਹਿੰਦੇ ਬਦਲਾਵ ਚਾਹੁੰਦੇ ਆ ਅਸੀਂ। ਗਰੀਬ ਜਨਤਾ ਨਹੀਂ ਬਣਾਈ ਆ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿੰਨਾ ਜ਼ੋਰ ਲੱਗਿਆ ਸਾਡਾ ਗਰੀਬ ਜਨਤਾ ਦਾ। ਤੁਸੀਂ ਗੱਲਾਂ ਹੀ ਛੱਡ ਦੋ, ਅਸੀਂ ਰੇੜੀਆਂ ਵੀ ਆਪਦੀ ਹੋ ਕੀਤੀਆਂ ਇਹਨਾਂ ਪਿੱਛੇ। ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਆਪਦੀ ਸਰਕਾਰ ਗਰੀਬ ਜਨਤਾ ਲਿਆਉਣੀ ਚਾਹੁੰਦੇ ਆ ਵੀ ਸਾਡੇ ਹੱਕ ਦੀ ਗੱਲ ਕਰਨ। ਚਲੋ ਠੀਕ ਆ, ਅਸੀਂ ਕਹਿੰਦੇ ਆ ਵਧੀਆ ਮੌਕੇ ਤੇ ਇਹਨਾਂ ਨੇ ਆਪਦਾ ਫੈਸਲਾ ਲੈ ਲਿਆ ਵੀ ਸਾਡੇ ਹੱਕ 'ਚ ਉਹ ਕਰਤਾ, ਅਸੀਂ ਧੰਨਵਾਦ ਕਹਿੰਦੇ ਆ। ਕੱਲ ਜਦੋਂ ਮੈਂ ਸਵੇਰੇ ਵੀਡੀਓ ਪਾਈ, ਇਹਨਾਂ ਨਾਲ ਖੜ ਕੇ ਇਹਨਾਂ ਨਾਲ ਇੱਥੇ ਗੱਲਾਂ ਬਾਤਾਂ ਵੀ ਹੋਈਆਂ ਸੀ ਵੀ ਇਹ ਇਹਨਾਂ ਦਾ ਜਿਹੜਾ ਆਈਟੀਆਈ ਸੈੱਲ ਇੱਥੇ 10,000 ਕੰਪਿਊਟਰ ਧਰੀ ਬੈਠੇ ਆ, ਇਹ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਜਿਹੜੇ ਝਾੜੂ ਨੂੰ ਗਲਤ ਬੋਲਦੇ ਆ। ਇਹਨਾਂ ਦਾ ਸ਼ੁਰੂ ਤੋਂ ਇਹ ਕੰਮ ਆ, ਪਰ ਕੱਲ ਮੈਨੂੰ ਇਹ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਇਹ ਮੁੱਦਾ ਕਿਉਂ ਚੱਕਿਆ, ਜਦੋਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਵੀਡੀਓ ਸਾਰਿਆਂ ਨੇ ਪਾਈ। ਤੇ ਫਿਰ ਆਥਣ ਨੂੰ, ਜੇ ਮੇਰੀ ਗੱਲ ਸੁਣ ਲਓ, ਜੇ ਅਸੀਂ ਮੁੱਦਾ ਗਲਤ ਚੁੱਕਿਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਹਾਡਾ ਜਲੂਸ ਨਿਕਲਿਆ, ਛਿੱਤਰ ਮਾਰ ਕੇ ਰੇੜੀ ਵਾਲਿਆਂ ਨੇ ਤੁਹਾਡਾ ਜਲੂਸ ਕੱਢਿਆ ਪੰਜਾਬ 'ਚ, ਫਿਰ ਤੁਸੀਂ ਇਹ ਫੈਸਲਾ ਵਾਪਸ ਲਿਆ। ਉਹ ਭਗਤ ਨਾ ਬਣੋ ਕਿ ਸਰਕਾਰ ਦੇ, ਪਹਿਲਾਂ ਉਹਨੂੰ ਕਾਲੀ ਕਾਂਗਰਸੀਆਂ ਨੇ ਤਾਂ ਹੀ ਲੁੱਟਿਆ ਜੋ ਉਹਨਾਂ ਦੇ ਭਗਤ ਬਣੇ ਸੀ। ਜਿੱਥੇ ਝਾੜੂ ਗਲਤ ਆ ਵਿਰੁੱਧ ਹੋ, ਜਿੱਥੇ ਸਹੀ ਆ ਨਾਲ ਖੜੋ। ਹੁਣ ਇਹਨਾਂ ਨੇ ਸਿਕਿਉਰਿਟੀ ਵਾਪਸ ਲਈ 100 ਮੰਤਰੀਆਂ ਦੇ, ਉੱਥੇ ਕਹਿੰਦੇ ਵੀ ਵਧੀਆ ਕੀਤਾ, ਪਰ ਜਿੱਥੇ ਗਲਤ ਆ ਉੱਥੇ ਨਾ ਜਲੂਸ ਬਾਈ ਕੱਢ ਕੇ ਰੱਖੋ। ਗਾਹਾਂ ਨੂੰ ਫੇਰ ਕੱਢਾਂਗੇ ਬਾਈ, ਕੱਢਾਂਗੇ। ਧਰਨੇ ਵੀ ਲਾਓ ਯਾਰ, ਸਾਰਾ ਕੁਝ ਕਰੋ, ਪਿੱਛੇ ਨਾ ਹਟੋ ਬਸ। ਮੈਂ ਕੰਮ ਨਹੀਂ ਦੇ ਸਕਦੇ, ਆ ਕੰਮ ਤਾਂ ਨਾ ਖੋਹਣਾ। ਹਾਂ, ਜਦੋਂ ਨਹੀਂ ਕੰਮ ਦੇਣਾ ਫਿਰ ਇਹ ਕੰਮ ਤਾਂ ਨਾ ਖੋਹੋ। ਬਸ ਇਹੀ ਟਾਈਮ ਪਾਸ ਕਰਦੇ ਨੇ, ਮਸਾ ਹੁੰਦਾ ਟਾਈਮ ਪਾਸ। ਹੋਰ ਬਾਈ ਦੱਸ ਸਕਦੇ ਹੋ ਤੁਸੀਂ? ਕੁਰਸੀ ਤੇ ਬਹਿਣਾ, ਅਸੀਂ ਬਹਿਣਾ ਬਿਠਾਣਾ ਚਾਹੁੰਦੇ ਆ, ਉਹਨੂੰ ਲਾਣਾ ਵੀ ਚਾਹੁੰਦੇ ਆ। ਗਰੀਬ ਬੰਦੀ ਭਾਉਂਦੇ ਆ ਕੁਰਸੀਆਂ ਤੇ, ਗਰੀਬੀ ਬਿਠਾਉਂਦਾ, ਗਰੀਬੀ ਉਹਨੂੰ ਲਾਉਂਦਾ। ਹੋਰ ਕੁਛ ਨਹੀਂ ਆ, ਸਾਡਾ ਇਹ ਰੁਜ਼ਗਾਰ ਆ, ਇਹ ਚੱਲਣ ਦੇਣਾ। ਇੰਨਾ ਧੰਨਵਾਦ ਕਰਦਾ ਬਾਈ। ਇਹਨਾਂ ਰੇੜੀਆਂ ਦਾ ਸਾਰਿਆਂ ਦਾ ਧੰਨਵਾਦ। ਅੱਜ ਫੇਰ ਇਕੱਠੇ ਹੋਏ ਤੇ ਬਸ ਜਿਉਂਦੇ ਰਹੋ ਬਾਈ, ਮੁੱਦੇ ਚੱਕਦੇ ਰਹਾਂਗੇ। ਹੱਲ ਇਹ ਨਹੀਂ ਵੀ ਮੈਂ ਇਕੱਲਾ ਕਰਾ ਸਕੂੰਗਾ, ਜੇ ਲੋਕ ਨਾਲ ਲੱਗਣਗੇ, ਜਿਵੇਂ ਇਹਨਾਂ ਦਾ ਕੱਲ ਏਕਾ ਹੋਇਆ, ਜਾਂ ਸੋਸ਼ਲ ਮੀਡੀਆ ਦੀ ਤਾਕਤ ਨੇ ਭਗਵੰਤ ਮਾਨ ਝੁਕਾਇਆ, ਨਾਲ ਖੜਾ ਸਾਰਾ ਪੰਜਾਬ, ਫੇਰ ਹੀ ਹੱਲ। ਉਹ ਕੱਲਾ ਮੈਂ ਵੀ ਨਹੀਂ ਕੁਛ ਕਰਦਾ। ਮੁੱਦੇ ਚੱਕਦੇ ਰਹਾਂਗੇ, ਅੜਦੇ ਰਹਾਂਗੇ, ਖੜਦੇ ਰਹਾਂਗੇ, ਬੇਸ਼ੱਕ ਜਾਨ ਜਾਵੇ। ਦਿੱਲੀ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਪੰਜਾਬ ਦਾ ਭਲਾ ਨਹੀਂ ਕਰਦੇ। ਇਹ ਕੰਮ ਹੁਣ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਬਾਹਰੀ ਕੰਮ ਅਫਸਰਾਂ ਨਾਲ ਰਲ ਕੇ ਕੇਜਰੀਵਾਲ ਕਰ ਗਿਆ। ਮੈਨੂੰ ਲੱਗਦਾ ਦਿੱਲੀ ਤੋਂ ਫੈਸਲੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੋ ਸਕਦੀ ਆ। ਕਾਇਮ ਰਹੋ, ਜਿੱਤ ਲੜਦੇ ਲੋਕਾਂ ਦੀ ਅੜ ਕੇ ਬਾਈ ਸਾਰੇ ਖੜੇ ਰਹੋ। ਠੀਕ ਹੈ ਜੀ, ਧੰਨਵਾਦ ਜੀ। ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ।
ਆਜੋ ਬਈ ਖੜ ਜਾਓ ਆਜੋ ਤਾੜੀ ਮਾਰ ਦਿਓ ਬਈ ਸਾਰੇ। ਹਾਂ ਬਾਈ ਨੇੜੇ ਕਰ ਲਾ। ਆ ਬਾਈ ਜੀ ਅੱਜ ਫੇਰ ਸਾਰੇ ਆ ਭਰਾਵਾਂ ਕੋਲੇ ਖੜੇ ਆ ਤਪੇ ਤੇ ਸ਼ਹਿਰ ਤਪਾਗਾ। ਆਜੋ ਬਾਈ ਜ਼ਿਲ੍ਹਾ ਬਰਨਾਲਾ ਬਾਈ ਰੇੜੀਆਂ ਵਾਲੇ ਕੋਲੇ ਖੜੇ ਆ। ਇੱਥੋਂ ਅਸੀਂ ਮੁੱਦਾ ਚੱਕਿਆ ਸੀ, ਸ਼ਾਮ ਨੂੰ ਹੱਲ ਹੋ ਗਿਆ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਇਹ ਲੋਕਾਂ ਦੀ ਤਾਕਤ ਆ, ਇਹ ਸਾਡੇ ਭਰਾਵਾਂ ਦੀ ਰੇੜੀਆਂ ਵਾਲਿਆਂ ਦੀ ਤਾਕਤ ਆ। ਇਹ ਬਾਈਆਂ ਨੇ ਅੱਜ ਮੈਨੂੰ ਇੱਥੇ ਫੇਰ ਸੱਦਿਆ, ਕਹਿੰਦੇ ਵੀ ਤੂੰ ਮੁੱਦਾ ਚੱਕਿਆ। ਇੱਕ ਹਿਸਾਬ ਦਾ ਮੈਨੂੰ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ, ਪਰ ਮੈਂ ਇਹ ਸਨਮਾਨਿਤ ਦੇ ਕੋਈ ਹੱਕਦਾਰ ਤਾਂ ਹੈ ਨਹੀਂਗਾ। ਪਰ ਇਹ ਮੁੰਡਾ ਜਿਹੜਾ ਕੈਮਰਾ ਫੜੀ ਬੈਠਾ ਇਹ ਵੀ ਕਹਿੰਦਾ ਬਈ ਸਨਮਾਨਿਤ ਕਰਨਾ। ਮੈਂ ਕਿਹਾ ਸੀ ਨਹੀਂ ਯਾਰ। ਇਹ ਕਹਿੰਦੇ ਨਹੀਂ ਯਾਰ ਤੂੰ ਸਾਡਾ ਮੁੱਦਾ ਚੱਕਿਆਗਾ। ਭਰਾਵਾ ਮੈਂ ਮੁੱਦੇ ਦਾ ਰੋਜ਼ ਹੀ ਚੱਕਦਾ। ਇਹਨਾਂ ਦਾ ਸਨਮਾਨ, ਮੈਨੂੰ ਲੋਕਾਂ ਦਾ ਪਿਆਰ ਹੀ ਬਥੇਰਾਗਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਭਾਈ ਹੁਣ ਕੀ ਕਹਿਣਾ ਚਾਹੁੰਦੇ ਵੀ ਜੇ ਦੁਬਾਰੇ ਕੋਈ ਫੈਸਲਾ ਆਉਂਦਾ ਸਰਕਾਰ? ਹੁਣ ਦੁਬਾਰੇ ਇਹ ਗੱਲ ਆ ਜੀ, ਦੁਬਾਰੇ ਫੇਰ ਇਹ ਚੱਕਣਗੇ, ਅਸੀਂ ਫੇਰ ਉਹੀ ਕਾਂਡ ਕਰਾਂਗੇ ਜੀ। ਭਾਈ ਫਿਰ ਤਾਂ ਤੇਰਾ ਅਸੀਂ ਠੋਕ ਕੇ ਲਾਵਾਂਗੇ, ਰੋਡ ਜਾਮ ਕਰਾਂਗੇ। ਸਾਡਾ ਇੱਕ ਦਿਨ ਦਾ ਕੰਮ ਨਹੀਂ ਕਰਤੀ ਐਸ ਕੀ ਰੋਡ ਜਾਮ ਕਰਾਂਗੇ। ਹਾਂ ਵੀ ਜਿਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਹੋ ਕੀਤਾ। ਦੁਬਾਰੇ ਅਸੀਂ ਸਰਕਾਰ ਜਿਹੜੀ ਬਣਾਈ ਹੈ ਇਹਦੇ ਵਾਸਤੇ ਨਹੀਂ ਬਣਾਈ ਜਿਹੜਾ ਗਰੀਬਾਂ ਦਾ ਰੁਜ਼ਗਾਰ ਖੋਲੇ। ਸਾਡੇ ਨੇ ਰੁਜ਼ਗਾਰ ਹੀ ਖੋਲਿਆ ਜਮਾ ਯਾਰ, ਕਮਾਲ ਕਰਦੀ। ਸਾਡੇ ਐਕਸੀਡੈਂਟ ਹੋਏ ਸਾਰੇ ਬੰਦੇ ਆ, ਅਸੀਂ ਕੋਈ ਬੰਦਾ ਇੱਥੇ ਉਹ ਨਹੀਂ ਹੈਗਾ ਜਿਹੜਾ ਬੰਦਾ ਸਿੱਧਾ ਬਸ ਸਹੀ ਕੰਮ ਕਰਦਾਗਾ। 300-400 ਰੁਪਏ ਹੱਥ ਨੂੰ ਬਣਦਾਗਾ। ਉਹੀ ਇਹਨੇ ਸਾਡਾ ਬੰਦ ਕਰਤਾ ਯਾਰ। ਬੈਠ ਤੇ ਚੱਕ ਕੇ ਰੇੜੀਆਂ ਪਾਈਆਂ ਸੀ, ਕਿੱਥੇ ਜਾਈਏ ਅਸੀਂ? ਇਹ ਚੰਗੀ ਗੱਲ ਨਹੀਂ। ਭਗਵੰਤ ਮਾਨ ਪਿੱਛੇ ਸੀ ਪਤਾ ਕਿੰਨਾ ਜ਼ੋਰ ਲਾਇਆ। ਹਾਂ ਬਈ ਸਾਰੀ ਰੇੜੀ ਨਹੀਂ ਬੰਦੇ ਬਿਠਾ ਕੇ ਵੋਟਾਂ ਪਵਾਈਆਂ ਇਹਨਾਂ ਦੀਆਂ। ਕੱਲ ਬਾਈ ਇੱਕ ਬੰਦਾ ਵੀ ਕਹਿੰਦਾ 2000 ਦੇ ਪੜਾਕੇ ਚਲਾਏ, ਪੜਾਕੇ ਚਲਾਏ, ਬੁਰੇ ਹਾਲ ਕਰਦੇ, ਪੋਸਟਰ ਲਾਏ। ਸਾਰਾ ਤੋਂ ਵੱਧ ਇਹ ਗਰੀਬ ਬੰਦੇ ਝਾੜੂ ਵਾਲਿਆਂ ਦੇ ਹੱਕ 'ਚ ਖੜੇ ਸੀ। ਪਰ ਇਹੋ ਜਿਹੇ ਫੈਸਲੇ ਭਾਈ ਮੈਂ ਹੋਰ ਗੱਲ ਕਹਿਣਾ, ਝੰਡੇ ਦਾ ਰੇੜੀ ਤੇ ਕਿਸੇ ਹੋਰ ਦੇ ਵੋਟਾਂ ਇਹਨਾਂ ਨੂੰ ਪਾਈਆਂ ਯਾਰ। ਇਹ ਚੰਗੇ ਕੰਮ ਕੀਤੇ ਇਹਨਾਂ ਨੇ। ਗੱਲ ਸਹੀ ਆ। ਮੈਂ ਕਹਿਣਾ ਝੰਡੇ ਵਿੱਚ ਕਿਸੇ ਹੋਰ ਸਰਕਾਰ ਦੇ ਲਾਈ ਬੈਠੇ, ਅਕਾਲੀ ਕਾਂਗਰਸ ਦੇ, ਤਾਂ ਵੋਟਾਂ ਇਹਨਾਂ ਨੂੰ ਪਾਈਆਂ, ਆਮ ਆਦਮੀ ਪਾਰਟੀ ਨੂੰ। ਕਹਾਂ ਤੂੰ ਇਹੋ ਜਿਹਾ ਕੰਮ ਇਹ ਸਰਕਾਰ ਕਰੂਗੀ, ਅਸੀਂ ਥੱਲੇ ਵੀ ਲਾਉਣ ਜਾਣਦੇ ਆ। ਥੱਲੇ ਵੀ ਲਾਉਣ ਜਾਣਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਉੱਪਰ ਬਿਠਾ ਲਾਂਗੇ, ਠੀਕ ਹੈ ਨਾ। ਸਾਡਾ ਰੁਜ਼ਗਾਰ ਖੋਣਗੇ ਤਾਂ ਅਸੀਂ ਥੱਲੇ ਵੀ ਲਾਉਣ ਜਾਣਦੇ ਆਂਗੇ। ਅਸੀਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਕੱਲ ਇੱਥੋਂ ਤਪੇ ਸ਼ਹਿਰ ਤੋਂ ਜ਼ਿਲ੍ਹੇ ਬਰਨਾਲੇ ਤੋਂ ਪਹਿਲੀ ਵੀਡੀਓ ਪਾਈ ਸੀ ਅਸੀਂ ਸਾਰੇ ਇਕੱਠੇ ਹੋ ਕੇ। ਇਹ ਮੁੱਦਾ ਇੰਨਾ ਉੱਠਿਆ ਵੀ ਹੱਥ ਨੂੰ ਵਾਪਸ ਲੈਣਾ ਪੈ ਗਿਆ ਭਗਵੰਤ ਮਾਨ ਨੂੰ ਇਹ ਫੈਸਲਾ। ਇਹ ਰੇੜੀਆਂ ਵਾਲੇ ਵਿਚਾਰੇ ਗਰੀਬ ਆ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਆਪਦੀ ਮਸਾ ਰੋਜੀ ਰੋਟੀ ਚਲਾਉਂਦੇ ਆ, 20-30 ਹਜ਼ਾਰ ਦਾ ਸੰਦ ਬਣਾਉਂਦੇ ਆ। ਤੁਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਹ ਕੀ ਹੋ ਰਿਹਾ? ਇਹ ਬਾਈਆਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਵੀ ਤੂੰ ਮੁੱਦਾ ਚੱਕਿਆ ਸੀ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੇ ਗਾਹਾਂ ਨੂੰ ਇਹਨਾਂ ਨਾਲ ਧੱਕਾ ਹੋਊ ਮੈਂ ਤਾਂ ਮਜ਼ਦੂਰ ਤੇ ਕਿਸਾਨਾਂ ਦੇ ਹੀ ਮੁੱਦੇ ਚੱਕਦਾ ਰਹੂੰਗਾ। ਹੋਰ ਬਾਈ ਪੱਪੀ ਕੋਈ ਬੋਲਣਾ ਚਾਹੁੰਦਾ? ਬਾਈ ਭਗਵੰਤ ਮੂਹਰੇ ਬੇਨਤੀ ਇਹੀ ਕਰਦੇ ਆ, ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਸਾਡੀ ਰੇੜੀਆਂ ਜਦੋਂ ਅਸੀਂ ਓਵਰਲੋਡ ਲਾਦੇ ਆ, ਸਾਡਾ ਚਲਾਨ ਕੱਟਣ, ਬੌਂਡ ਕਰ ਦੇਣ ਰੇੜੀ। ਜਿਹੜਾ ਬੇਫਾਲਤੂ ਸਮਾਨ ਇਹਨੂੰ ਲੱਗਦਾ ਨਾ ਵੀ ਚੱਕ ਕੇ ਪੈ ਦੱਬੀ ਜਾਂਦੇ ਆ, ਹੋਰ ਸਮਾਨ ਜਿਹੜਾ ਇਹਨੂੰ ਲੱਗਦਾ ਗਲਤ, ਬੌਂਡ ਕਰ ਦੇਣ ਸਾਡੀ ਰੇੜੀਆਂ। ਵੀ ਅਸੀਂ ਲਾਦੇ ਹੀ ਹੱਕ ਦਾਂਗਾ, ਸਾਨੂੰ ਖਾ ਲੈਣ ਦੋ ਜਾਂ ਸਾਨੂੰ ਰੁਜ਼ਗਾਰ ਦੇ ਦੋ। ਰੇੜੀਆਂ ਬੰਦ ਕਰ ਦਿੰਦੇ ਆ, ਨੌਕਰੀਆਂ ਦੇ ਦੋ ਕੋਈ ਜਿਹੜਾ ਸਾਡਾ ਰੁਜ਼ਗਾਰ ਦਾ ਚੱਲ ਜੇ। ਹੈ ਸਾਨੂੰ ਬਾਰ-ਬਾਰ ਤੇਰੇ ਨੌਕਰੀ ਦਾ ਰੇੜੀਆਂ ਅਸੀਂ ਖੁੰਝੇ ਲਾ ਦਿੰਦੇ ਆ ਵੀ ਕੰਮ ਕਰਾਂਗੇ, ਜੀ ਤੋੜ ਕੇ ਕੰਮ ਕਰਾਂਗੇ। ਗੱਲ ਸਹੀ ਆ। ਤਾਂ ਕਿੱਥੇ ਜਾਈਏ? ਸਾਡੇ ਕੋਲ ਹੋਰ ਕੀ ਕੰਮ ਹੈ? ਆ ਬਾਈ ਦੀ ਕੱਲ ਵੀਡੀਓ ਬਹੁਤ ਵਾਇਰਲ ਹੋਈ ਵੀ ਆ, ਚੈਨਲਾਂ ਨੇ ਵੀ ਲਾਈ ਆ। ਇਹ ਕਹਿੰਦਾ ਬਾਈ, ਇਹ ਬਾਈ ਕਹਿੰਦਾ ਅਸੀਂ ਨਸ਼ੀ ਵੇਚਣ ਲੱਗਾਂਗੇ, ਹੋਰ ਕੀ ਕਰਾਂਗੇ? ਹਾਂ, ਜਦੋਂ ਕੰਮ ਕੋਈ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਜਿਹੜਾ ਪੁਰਾਣਾ ਕੰਮ ਬੰਦੇ ਜਿਹੜੇ ਕਰਦੇ ਸੀ, ਜਿਹੜੇ ਨਹੀਂ ਕਰਦੇ ਸੀ, ਉਹ ਵੀ ਕਰਨਗੇ। ਠੀਕ ਆ ਬਾਈ, ਅੱਜ ਕੋਈ ਸ਼ੱਕ ਨਹੀਂ ਆਵਾ। ਹਾਂ ਕਿਉਂਕਿ ਨਹੀਂ ਕਰਨਗੇ ਫਿਰ ਬੱਚਿਆਂ ਨੂੰ ਖਾਵਾਂਗੇ। ਹਾਂ ਬਾਈ ਅਸੀਂ ਐਂ ਮੁੱਦੇ ਚੱਕਦੇ ਰਾਂਗੇ। ਕਿਸਾਨਾਂ ਮਜ਼ਦੂਰਾਂ ਦੇ ਜਿੱਥੇ ਵੀ ਧੱਕਾ ਹੋਊਗਾ, ਜਿੱਥੇ ਭਗਵੰਤ ਮਾਨ ਚੰਗਾ ਕੰਮ ਕਰੂ ਨਾਲ ਖੜੇ ਆ, ਜਿੱਥੇ ਗਲਤ ਕਰੂਗਾ ਜਲੂਸ ਕੱਢਦੇ ਰਹਾਂਗੇ। ਰੇੜੀਆਂ ਦੇ ਨਾਲ ਖੜੇ ਆ ਬਾਈ। ਜੇ ਕੋਈ ਗਲਤ ਫੈਸਲਾ ਹੁੰਦਾ ਦੁਬਾਰੇ ਫੇਰ ਧਰਨਾ ਲਾਵਾਂਗੇ, ਸਾਰਾ ਕੁਝ ਕਰਾਂਗੇ ਬਾਈ। ਮੈਂ ਤਾਂ ਤੁਹਾਨੂੰ ਕੱਲ ਐਂ ਵੀ ਕਹਿ ਗਿਆ ਸੀ, ਆ ਬਾਈ ਨਾਲ ਵੀ ਮੇਰੀ ਫੋਨ ਤੇ ਮੈਨੂੰ ਗੱਲ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਡੀਐਸਪੀ ਕੋਲ ਜਾਣਾ। ਮੈਂ ਕਿਹਾ ਬਾਈ ਮੈਂ ਡੀਐਸਪੀ ਦੇ ਵੀ ਨਾਲ ਚੱਲੂਗਾ। ਜੇ ਰੋਡ ਤੇ ਧਰਨਾ ਲਾਉਣਾ ਨਾਲ ਲਾਉਂਗਾ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਆ। ਜਮੀ ਨਹੀਂ ਮੈਂ ਕਿਹਾ ਮੈਂ ਭਜਦਾ। ਹੁਣ ਇਹਨਾਂ ਨੂੰ ਕੱਲ ਆਪਾਂ ਨਾਲ ਖੜੇ ਬਈ, ਤੁਹਾਡੇ ਖੜਾਂਗੇ ਵੀ ਜਦੋਂ ਮਰਜ਼ੀ ਖੜਾ ਲਓ। ਇਹਨਾਂ ਨੂੰ ਡੀਐਸਪੀ ਨੇ ਕਿਹਾ ਵੀ ਸੋਮਵਾਰ ਨੂੰ ਆ ਜਾਓ। ਸੋਮਵਾਰ ਨੂੰ ਵੀ ਅਸੀਂ ਜਾਣ ਨੂੰ ਤਿਆਰ ਹੋ ਗਏ ਸੀ, ਪਰ ਰਾਤ ਇਹਨਾਂ ਨੇ ਫੈਸਲਾ ਵਾਪਸ ਲੈ ਲਿਆ। ਇਹ ਸਰਕਾਰ ਜੇ ਗਲਤ ਕੰਮ ਕਰੂ ਤਾਂ ਵਿਰੁੱਧ ਹੋਵਾਂਗੇ, ਸਹੀ ਕਰੂ ਨਾਲ ਖੜਾਂਗੇ। ਇਹੀ ਧੰਨਵਾਦ ਸੀ। ਅੱਜ ਇਹ ਰੇੜੀਆਂ ਵਾਲੇ ਬਾਈਆਂ ਨਾਲ ਦੁਬਾਰੇ ਇਹਨਾਂ ਨੇ ਸੱਦਿਆ, ਇਹਨਾਂ ਨਾਲ ਇਕੱਠੇ ਹੋ ਕੇ ਇਹੀ ਵੀਡੀਓ ਫੇਰ ਪਾਈ ਆ। ਇਹਨਾਂ ਨੇ ਇੱਕ ਚੈਲੰਜ ਕੀਤਾ ਵੀ ਦੁਬਾਰੇ ਧਰਨਾ ਲਾਵਾਂਗੇ। ਹੋਰ ਬਾਈ ਹਾਂ, ਇੱਕ ਬੇਨਤੀ ਹੋਰ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਕਿ ਤੁਸੀਂ ਬਹੁਤ ਚੰਗਾ ਫੈਸਲਾ ਲਿਆ ਟਾਈਮ ਦੇ ਵਿੱਚ। ਜਿਹੜਾ ਗਰੀਬਾਂ ਦਾ ਰੁਜ਼ਗਾਰ ਜਿਹੜਾ ਚੱਲਦਾ ਉਹ ਚੱਲੀ ਜਾਵੇ। ਅਸੀਂ ਗਲਤ ਕੰਮ ਨਹੀਂ ਕਰਦੇ, ਮਿਹਨਤ ਦੀ ਕਰਕੇ ਖਾਈ ਜਾਂਦੇ ਆਂਗੇ। ਅਸੀਂ ਬਹੁਤ ਧੰਨਵਾਦ ਭਗਵੰਤ ਮਾਨ ਦਾ ਧੰਨਵਾਦ ਕਰਦੇ ਆਂ ਵੀ ਸਾਡਾ ਰੁਜ਼ਗਾਰ ਐਂ ਚੱਲਣ ਤੋਂ, ਵੀ ਸਾਨੂੰ ਠੱਠ ਨਾ ਕਰੋ। ਵੀ ਬੱਚੇ ਪਾਲੀ ਜਾਂਦੇ। ਹਾਂ ਨਹੀਂ, ਤੁਸੀਂ ਕੋਈ ਤਨਖਾਹ ਰੁਜ਼ਗਾਰ ਦੇ